ਸਤਿ ਸ਼੍ਰੀ ਅਕਾਲ, ਤੁਹਾਡਾ ਪੀਐਨਸੀਐਨ ਦੇ ਉੱਤੇ ਸਵਾਗਤ ਹੈ। ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਜਿਵੇਂ ਕਿ ਇਸ ਸਮੇਂ ਜੋ ਕੈਨੇਡਾ ਵਿੱਚ ਹਾਲਾਤ ਨੇ ਤੇ ਖਾਸ ਤੌਰ ਤੇ ਪਾਰਲੀਮੈਂਟ ਦੇ ਵਿੱਚ ਲਗਾਤਾਰ ਕੰਜ਼ਰਵੇਟਿਵਸ ਦੇ ਵੱਲੋਂ ਆਵਾਜ਼ ਚੁੱਕੀ ਜਾ ਰਹੀ ਹੈ। ਬੇਭਰੋਸਗੀ ਮਤਾ ਵੀ ਬਾਰ-ਬਾਰ ਪੇਸ਼ ਕੀਤਾ ਗਿਆ ਹੈ ਤੇ ਅੱਗੇ ਕੀਤਾ ਜਾਵੇਗਾ। ਤੁਸੀਂ ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਬਿਲਕੁਲ ਜੀ, ਦੇਖੋ ਪਹਿਲਾਂ ਜੇ ਮੈਂ ਲੈਟਸ ਸਟਾਰਟ ਵਿਦ ਵੀ ਕੈਨੇਡੀਅਨਸ ਕੀ ਫੀਲ ਕਰਦੇ ਆ। ਕੈਨੇਡੀਅਨਸ ਫੀਲ ਵੀ ਗਵਰਨਮੈਂਟ ਦੇ ਵਿੱਚ ਕੋਈ ਟਰਸਟ ਨਹੀਂ ਹੈਗਾ। ਵੀ ਜਿੰਨੇ ਹੁਣ ਸਕੈਂਡਲਸ ਵਾਰ-ਵਾਰ ਅੱਗੇ ਆਈ ਜਾਂਦੇ ਆ, ਇਹੀ ਚੀਜ਼ਾਂ ਹੁਣ ਪਾਰਲੀਮੈਂਟ ਦੇ ਵਿੱਚ ਵੀ ਡਿਸਕਸ ਹੋ ਰਹੀਆਂ। ਪਾਰਲੀਮੈਂਟ ਐਕਚੁਅਲੀ ਇਟਸ ਫਰੋਜ਼ਨ ਰਾਈਟ ਨਾਓ ਬਿਕਾਜ਼ ਦੋ ਬਹੁਤ ਵੱਡੇ ਸਕੈਂਡਲਸ ਜਿਹੜੇ ਲਿਬਰਲਸ ਦੇ ਨੋਨ ਫॉर दैट, ਜਿਹੜਾ ਇਹਨਾਂ ਦਾ ਟਰੈਕ ਰੈਕਡ ਆ ਸਕੈਂਡਲਸ ਦਾ। ਹੁਣ ਇਹਨਾਂ ਦਾ ਆਪ ਦਾ ਸਪੀਕਰ ਉਹਨੇ ਆਪ ਹੀ ਰੂਲ ਕੀਤਾ ਵੀ ਜਿੰਨਾ ਚਿਰ ਇਹ ਆ ਸਕੈਂਡਲ ਦਾ ਨਹੀਂ ਕਲੀਅਰ ਅਪ ਹੁੰਦਾ, ਜਿੰਨਾ ਚਿਰ ਜਿਹੜੇ ਡਾਕੂਮੈਂਟਸ ਹਾਊਸ ਆਫ ਕਾਮਨਸ ਨੇ ਸਾਰਿਆਂ ਨੇ ਇੱਕ ਵੋਟ ਪਾ ਕੇ ਕਿਹਾ ਸੀਗਾ ਵੀ ਡਾਕੂਮੈਂਟਸ ਰਿਲੀਜ਼ ਹੋਣੇ ਚਾਹੀਦੇ ਆ, ਉਹਨਾਂ ਦੇ ਆਪ ਦੇ ਸਪੀਕਰ ਨੇ ਰੂਲ ਕੀਤਾ ਵੀ ਜਿੰਨਾ ਚਿਰ ਉਹ ਚੀਜ਼ ਨਹੀਂ ਹੁੰਦੀ ਉਹਨਾਂ ਚਿਰ ਪਾਰਲੀਮੈਂਟ ਵੋਂਟ ਗੋ ਟੂ ਐਨੀ ਅਦਰ ਬਿਜ਼ਨਸ ਐਕਸੈਪਟ ਜਿਹੜੇ ਆ ਸਕੈਂਡਲਸ ਚੱਲ ਰਹੇ ਆ। ਐਂਡ ਸੋ what does this do? ਹਜੇ ਜਿਹੜਾ ਟਰਸਟ ਆ ਗਵਰਨਮੈਂਟ ਦੇ ਵਿੱਚ ਆਲ ਟਾਈਮ ਲੋ ਆ ਬਿਕਾਜ਼ ਆਫ ਜਿੰਨੇ ਸਕੈਂਡਲਸ ਚੱਲ ਰਹੇ ਆ। ਐਂਡ ਕੈਨੇਡੀਅਨਸ ਆਰ ਸਫਰਿੰਗ ਬਿਕਾਜ਼ ਆਫ ਆਲ ਆਫ ਦੈਟ। ਕੈਨੇਡੀਅਨਸ ਹੁਣ ਅਸੀਂ ਕੱਲ ਦੀ ਖਬਰ ਸੀਗੀ ਵੀ ਹੁਣ ਮੋਰ ਦੈਨ 2 ਮਿਲੀਅਨ ਕੈਨੇਡੀਅਨਸ ਆਰ ਗੋਇੰਗ ਟੂ ਫੂਡ ਬੈਂਕ ਯੂਜ਼ ਕਰ ਰਹੇ ਆ ਇੱਕ ਮਹੀਨੇ ਦੇ ਵਿੱਚ। ਪਹਿਲੀ ਵਾਰ ਇਨ ਕੈਨੇਡੀਅਨ ਹਿਸਟਰੀ ਵੀ 2 ਮਿਲੀਅਨ ਲੋਕੀ ਇੱਕ ਮਹੀਨੇ ਦੇ ਵਿੱਚ ਜਾ ਰਹੇ ਆ। ਸਾਨੂੰ ਪਤਾ ਵੀ ਸਟੂਡੈਂਟਸ ਵੀ ਆ ਉਹਦੇ ਵਿੱਚ, ਕਿੰਨੇ ਜ਼ਿਆਦਾ ਸਟੂਡੈਂਟ ਦੇ ਫੂਡ ਬੈਂਕ ਦੀ ਲੋੜ ਬਹੁਤ ਜ਼ਿਆਦਾ ਵੱਧ ਗਈ ਆ। ਐਂਡ ਇਟਸ ਬਿਕਾਜ਼ ਜਦੋਂ ਪੁੱਛਿਆ ਜਾਂਦਾ ਉਹਨਾਂ ਨੂੰ ਸਟੂਡੈਂਟਸ ਨੂੰ ਜਾਂ ਜਿਹੜੇ ਫੂਡ ਬੈਂਕ ਯੂਜ਼ ਕਰਦੇ ਆ, ਜਿਹੜੇ ਕਹ ਲਓ ਵੀ 20% ਉਹਨਾਂ ਚੋਂ ਉਹਨਾਂ ਕੋਲ ਕੰਮ ਵੀ ਹੈਗਾ ਫਿਰ ਵੀ ਫੂਡ ਬੈਂਕ ਯੂਜ਼ ਕਰਨਾ ਪੈਂਦਾ। ਜਿਹੜੇ 70% ਫੂਡ ਬੈਂਕ ਯੂਜ਼ਰ ਆ ਉਹ ਰੈਂਟ ਕਰਦੇ ਆ। ਸੋ ਸਾਨੂੰ ਦੇਖਣਾ ਚਾਹੀਦਾ ਵੀ ਫੂਡ ਬੈਂਕ ਦੀ ਲੋੜ ਕਿਉਂ ਨਹੀਂ ਵੱਧ ਗਈ ਆ ਕੈਨੇਡਾ ਦੇ ਵਿੱਚ। ਤਾਂ ਹੀ ਵਧੀਆ ਬਿਕਾਜ਼ ਜਿਹੜੀ ਹਾਊਸਿੰਗ ਕਾਸਟ ਆ, ਪਹਿਲਾਂ ਪੇ ਚੈੱਕ ਦੇ ਵਿੱਚੋਂ ਤਕਰੀਬਨ 40% ਹਾਊਸਿੰਗ ਵੱਲ ਜਾਂਦਾ ਸੀਗਾ, ਪਰ 9 ਸਾਲ ਜਸਟਿਨ ਟਰੂਡੋ ਤੋਂ ਬਾਅਦ ਤੇ ਜਗਮੀਤ ਸਿੰਘ ਤੋਂ ਬਾਅਦ ਹੁਣ ਜਿਹੜਾ ਇੱਕ ਪੇ ਚੈੱਕ ਆ, ਕਈ ਵਾਰ 70% 80% ਪੇ ਚੈੱਕ ਕੱਲਾ ਸਿਰਫ ਹਾਊਸਿੰਗ ਤੇ ਜਾਂਦਾ ਬਿਕਾਜ਼ ਇਹਨਾਂ ਨੇ ਹਾਊਸਿੰਗ ਕਾਸਟ ਡਬਲ ਕਰਤੀ ਆ। ਜਦੋਂ ਇਹਨਾਂ ਨੇ ਕਾਰਬਨ ਟੈਕਸ ਲਾਇਆ ਤੇ ਜਿਹੜਾ ਵਧਾ ਰਹੇ ਆ ਹਰੇਕ ਸਾਲ, ਉਹਦੇ ਕਰਕੇ ਜਿਹੜੀ ਫੂਡ ਦੀ ਕਾਸਟ ਆ ਉਹ ਬਹੁਤ ਜ਼ਿਆਦਾ ਵੱਧ ਗਈ ਆ। ਕੰਪੀਟੀਸ਼ਨ ਘਟ ਗਿਆ ਕੈਨੇਡਾ ਦੇ ਵਿੱਚ, ਸੋ ਪ੍ਰਾਈਸਿਸ ਓਵਰਆਲ ਵੱਧ ਗਈਆਂ। ਜਦੋਂ ਇਨਫਲੇਸ਼ਨ ਹੋਇਆ, ਉਹ ਚੀਜ਼ ਨੇ ਸਾਰੀਆਂ ਚੀਜ਼ਾਂ ਨੂੰ ਇਨਫਲੇਟ ਕਰਕੇ ਤੁਹਾਡਾ ਜਿਹੜਾ ਪੇ ਚੈੱਕ ਆ ਉਹ ਇੰਨਾ ਤਕੜਾ ਨਹੀਂ ਰਿਹਾ। ਸੋ ਤੁਸੀਂ ਆਪ ਇਮੈਜਿਨ ਕਰੋ ਵੀ ਆਪ ਜਦੋਂ ਤੁਸੀਂ ਗਰੋਸਰੀ ਸਟੋਰ ਤੇ ਜਾਂਦੇ ਹੋ, ਦੇਖੋ ਵੀ ਪਹਿਲਾਂ $200 ਦੇ ਵਿੱਚ ਸਾਰੀ ਗਰੋਸਰੀ ਆ ਜਾਂਦੀ ਸੀਗੀ, ਤੇ ਅੱਜ ਦੀ ਡੇਟ ਤੁਸੀਂ ਦੇਖੋ ਵੀ $200 ਚ ਕਿੰਨੀ ਗਰੋਸਰੀ ਆਉਂਦੀ ਆ, ਬਹੁਤ ਘੱਟ ਆਉਂਦੀ ਆ ਪਹਿਲਾਂ ਨਾਲੋਂ। ਐਂਡ ਦੈਟਸ ਬਿਕਾਜ਼ ਜਿਹੜੇ ਇਹਨਾਂ ਦੇ ਪਾਲਿਸੀ ਸੀਗੇ ਪਿਛਲੇ 9 ਸਾਲ ਤੋਂ, ਉਹ ਚੀਜ਼ਾਂ ਨੇ ਲੋਕਾਂ ਦੇ ਦਾ ਪੇਚੈਕ ਇੰਨਾ ਸਟਰੋਂਗ ਨਹੀਂ ਰਹਿਣ ਦਿੱਤਾ ਬਿਕਾਜ਼ ਆਫ ਜਿੰਨੇ ਖਰਚੇ ਇਹਨਾਂ ਨੇ ਵਧਾ ਦਿੱਤੇ ਬਿਕਾਜ਼ ਆਫ ਬੈਡ ਪਾਲਿਸੀਜ਼ ਓਵਰ ਦ ਲਾਸਟ 9 ਇਅਰਸ। ਸੋ ਮੈਂ ਇਹ ਜ਼ਰੂਰ ਕਹੂੰਗਾ ਵੀ ਕੈਨੇਡੀਅਨਸ ਆਰ ਫੁਲੀ ਫਰਸਟ੍ਰੇਟਡ ਤੇ ਉਹ ਚਾਹੁੰਦੇ ਆ ਵੀ ਇੱਕ ਕਾਰਬਨ ਟੈਕਸ ਇਲੈਕਸ਼ਨ ਹੋਵੇ। ਤੇ ਤੁਸੀਂ ਜਿਵੇਂ ਸ਼ੁਰੂਆਤ ਵਿੱਚ ਜ਼ਿਕਰ ਕੀਤਾ ਹੈ ਕਿ ਡਾਕੂਮੈਂਟ ਨਹੀਂ ਰਿਲੀਜ਼ ਕੀਤੇ ਜਾ ਰਹੇ ਤੇ ਜੋ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਐਵ ਜੋ ਇਸ ਸਿਕਿਉਰਿਟੀ ਕਲੀਅਰੈਂਸ ਲਈ ਨਹੀਂ ਮੰਨ ਰਹੇ, ਇਸ ਸੰਬੰਧੀ ਇਲਜ਼ਾਮ ਲਾਏ ਜਾ ਰਹੇ ਨੇ ਕਿ ਸ਼ੱਕ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਅਜਿਹਾ ਕਿਉਂ ਹੈ? ਇਹ ਬਿਲਕੁਲ ਇਟਸ ਰੋਂਗ ਵੀ ਜਿਹੜਾ ਪ੍ਰਾਈਮ ਮਿਨਿਸਟਰ ਕਹਿ ਰਿਹਾ ਅਬਾਊਟ ਦ ਸਿਕਿਉਰਿਟੀ ਕਲੀਅਰੈਂਸ। ਜੇ ਮੈਂ ਹੁਣ ਇੱਕ ਐਗਜ਼ਾਮਪਲ ਤੁਹਾਨੂੰ ਦੇਣਾ, ਜਸਟਿਨ ਟਰੂਡੋ ਸਾਹਿਬ, ਜਗਮੀਤ ਸਿੰਘ ਤੇ ਗ੍ਰੀਨ ਪਾਰਟੀ ਦੇ ਲੀਡਰਸ ਸਾਰਿਆਂ ਨੇ ਇਹ ਇੱਕ ਬਰੀਫਿੰਗ ਲਈ ਆ, ਸਿਕਿਉਰਿਟੀ ਕਲੀਅਰੈਂਸ ਲਈ ਆ, ਪਰ ਜਦੋਂ ਲੈਣ ਤੋਂ ਬਾਅਦ ਉਹ ਕੋਈ ਚੀਜ਼ ਡਿਸਕਸ ਨਹੀਂ ਕਰ ਸਕਦੇ, ਕੋਈ ਚੀਜ਼ ਬਾਹਰ ਨਹੀਂ ਲੈ ਕੇ ਆ ਸਕਦੇ। ਇਹ ਜਸਟਿਨ ਟਰੂਡੋ ਨੇ ਸਿਸਟਮ ਹੀ ਇਦਾਂ ਦਾ ਬਣਾਇਆ ਵੀ ਜਿਹੜਾ ਲਊਗਾ ਉਹਨੂੰ ਚੁੱਪ ਰਹਿਣਾ ਪੈਣਾ। ਉਹ ਇਨਫੋਰਮੇਸ਼ਨ ਨਾਲ ਤੁਸੀਂ ਕੁਝ ਕਰ ਵੀ ਨਹੀਂ ਸਕਦੇ। ਇਕੱਲਾ ਸਾਡਾ ਕਹਿਣਾ ਨਹੀਂਗਾ, ਜਿਹੜਾ ਜਸਟਿਨ ਟਰੂਡੋ ਦਾ ਆਪ ਦਾ ਚੀਫ ਆਫ ਸਟਾਫ ਆ ਕੇਡੀ ਟੈਲਫਰਡ, ਉਹਨੇ ਆਪ ਕਿਹਾ ਵੀ ਜਿਹੜਾ ਵੀ ਬਰੀਫਿੰਗ ਲੈਂਦਾ ਉਹ ਕਿਸੇ ਨੂੰ ਕੁਝ ਦੱਸ ਨਹੀਂ ਸਕਦਾ, ਉਹ ਇਨਫੋਰਮੇਸ਼ਨ ਤੁਸੀਂ ਸ਼ੇਅਰ ਵੀ ਨਹੀਂ ਕਰ ਸਕਦੇ। ਜਿਹੜਾ ਸੀਸਸ ਦਾ ਐਕਟ ਆ, ਬਿਕਾਜ਼ ਜੇ ਦੇਖਿਆ ਜਾਵੇ, ਜੇ ਜਸਟਿਨ ਟਰੂਡੋ ਸਾਹਿਬ ਇੱਕ ਗਲਤ ਅੰਜਾਮ ਲਾ ਰਹੇ ਆ ਕੰਜ਼ਰਵੇਟਿਵ ਪਾਰਟੀ ਤੇ, ਸਾਨੂੰ ਇਹ ਵੀ ਦੇਖਣਾ ਚਾਹੀਦਾ ਵੀ ਉਹਨੇ ਇਹ ਵੀ ਕਿਹਾ ਜਸਟਿਨ ਟਰੂਡੋ ਨੇ ਵੀ ਉਹਦੀ ਪਾਰਟੀ ਦੇ ਵਿੱਚ ਬੰਦੇ ਹੈਗੇ ਆ, ਪਰ ਉਹਨੂੰ ਪਤਾ ਵੀ ਆ, ਉਹਨੇ ਬਰੀਫਿੰਗ ਲਈ ਵੀ ਆ, ਪਰ ਉਹਨੇ ਕੁਝ ਕੀਤਾ ਨਹੀਂ ਬਿਕਾਜ਼ ਉਹ ਕਰ ਨਹੀਂ ਸਕਦਾ ਕੁਝ ਇਨਫੋਰਮੇਸ਼ਨ ਨਾਲ। ਉਹ ਸਿਰਫ ਤੇ ਸਿਰਫ ਸਾਡੇ ਲੀਡਰ ਸਾਹਿਬ ਪੀਅਰ ਪੋਲੀਐਵ ਜਿਹੜੇ ਅਗਲੇ ਗਾਂ ਨੂੰ ਪ੍ਰਾਈਮ ਮਿਨਿਸਟਰ ਬਣਨਗੇ, ਉਹਨਾਂ ਨੂੰ ਚੁੱਪ ਕਰਾਉਣ ਲਈ ਕਹਿੰਦੇ ਆ ਵੀ ਤੁਸੀਂ ਇਹ ਬਰੀਫਿੰਗ ਲਓ।
ਜਿਹੜਾ ਸੀਸਸ ਦਾ ਐਕਟ ਆ ਉਹਦੇ ਵਿੱਚ ਲਿਖਿਆ ਕਲੀਅਰ ਸ਼ਬਦਾਂ ਦੇ ਵਿੱਚ ਜਿਹੜੇ ਜਸਟਿਨ ਟਰੂਡੋ ਸਾਹਿਬ ਆ ਉਹ ਪਾਰਲੀਮੈਂਟ ਦੇ ਵਿੱਚ ਜੇ ਉਹਨਾਂ ਨੂੰ ਹੈਗਾ ਵੀ ਉਹਨਾਂ ਕੋਲ ਨਾਮ ਹੈਗੇ ਆ, ਸਾਡਾ ਪਾਰਟੀ ਦਾ ਇਹ ਕਹਿਣਾ ਆ ਨਾਮ ਦੱਸੋ। ਸਾਰਿਆਂ ਨੂੰ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੇ ਪਾਰਲੀਮੈਂਟੇਰੀਅਨ ਹਾਊਸ ਆਫ ਕਾਮਨਸ ਬੈਠੇ ਆ ਉਹਨਾਂ ਦਾ ਇੰਟਰਸਟ ਸਿਰਫ ਤੇ ਸਿਰਫ ਕੈਨੇਡੀਅਨਸ ਦਾ ਹੋਣਾ ਚਾਹੀਦਾ, ਨਾ ਕਿ ਵੀ ਕੋਈ ਫੋਰਨ ਸਟੇਟ ਦਾ। ਤੇ ਜਿਹੜੇ ਵੀ ਹੈਗੇ ਆ ਜਿਹੜੇ ਹੁਣ ਬੈਸਟ ਇੰਟਰਸਟ ਆਫ ਕੈਨੇਡੀਅਨਸ ਤੇ ਨਹੀਂ ਕੰਮ ਕਰ ਰਹੇ, ਉਹਨਾਂ ਦੇ ਨਾਮ ਤੁਸੀਂ ਰਿਲੀਜ਼ ਕਰੋ, ਪਬਲਿਕ ਕਰੋ। ਜਸਟਿਨ ਟਰੂਡੋ ਸਾਹਿਬ ਨੂੰ ਜੇ ਹੈਗਾ ਆ, ਜੇ ਨਾਮ ਹੈਗੇ ਆ ਉਹਨਾਂ ਕੋਲ, ਹਾਊਸ ਆਫ ਕਾਮਨਸ ਦੇ ਵਿੱਚ 10 ਸਟੈਪ ਸਾਡੇ ਲੀਡਰ ਸਾਹਿਬ ਵੱਲ ਤੁਰ ਕੇ ਉਹਨਾਂ ਨੂੰ ਦੱਸ ਸਕਦੇ ਆ ਵੀ ਕਿਹੜੇ ਨਾਮ ਆ, ਪਰ ਉਹ ਨਹੀਂ ਦੱਸ ਰਹੇ ਬਿਕਾਜ਼ ਉਹ ਪੋਲੀਟੀਕਲ ਇਸ਼ੂ ਬਣਾਉਣਾ ਚਾਹੁੰਦੇ ਨੇ। ਇਹ ਬਹੁਤ ਵੱਡਾ ਇਸ਼ੂ ਆ ਸਿਕਿਉਰਿਟੀ ਦਾ, ਸਾਡਾ ਸੋਵਰਨਟੀ ਦਾ, ਸਾਡਾ ਡੈਮੋਕ੍ਰੇਸੀ ਦਾ, ਪਰ ਉਹ ਪੋਲੀਟੀਕਲ ਗੇਮਸ ਖੇਲ ਰਹੇ ਆ। ਇਹ ਸਿਰਫ ਤੇ ਸਿਰਫ ਚੁੱਪ ਕਰਾਉਣਾ ਚਾਹੁੰਦੇ ਆ ਸਾਡੇ ਲੀਡਰ ਸਾਹਿਬ ਨੂੰ, ਪੀਅਰ ਪੋਲੀਐਵ ਨੂੰ। ਜੀ, ਜਿਵੇਂ ਕਿ ਪਾਰਲੀਮੈਂਟ ਵਿੱਚ ਜਦੋਂ ਤੋਂ ਹੁਣ ਸੈਸ਼ਨ ਚੱਲ ਰਿਹਾ ਹੈ ਲਗਾਤਾਰ, ਜਿਵੇਂ ਪੀਅਰ ਪੋਲੀਐਵ ਉੱਥੇ ਮੌਜੂਦ ਹੁੰਦੇ ਨੇ ਤਾਂ ਨਾਲ ਜੋ ਤੁਸੀਂ ਤੇ ਨਾਲ ਟਿਮ ਉੱਪਲ ਜੀ ਦਿਖਾਈ ਦਿੰਦੇ ਨੇ, ਇਤਿਹਾਸਕ ਤਸਵੀਰਾਂ ਇੱਕ ਤਰ੍ਹਾਂ ਨਾਲ ਦਿਖਾਈ ਦਿੰਦੀਆਂ ਨੇ, ਸਿੱਖੀ ਸਰੂਪ ਦੇ ਵਿੱਚ ਉੱਥੇ ਬੈਠੇ ਨੇ ਐਮਪੀ। ਪਰ ਇਸ ਸਮੇਂ ਸਿੱਖਾਂ ਨੂੰ ਤੇ ਹੋਰ ਭਾਰਤੀ ਭਾਈਚਾਰੇ ਨੂੰ ਨਸਲੀ ਨਫ਼ਰਤ ਦਾ ਪੂਰੇ ਕੈਨੇਡਾ ਵਿੱਚ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਿਲਕੁਲ ਜੀ, ਦੇਖੋ ਇਹ ਪਹਿਲਾਂ ਨਹੀਂ ਸੀ ਹੁੰਦਾ। ਮੈਂ ਪਹਿਲੀ ਵਾਰ ਦੇਖਿਆ ਆਪਣੀ ਲਾਈਫ ਦੇ ਵਿੱਚ 9 ਸਾਲ ਟਰੂਡੋ ਸਾਹਿਬ ਤੋਂ ਬਾਅਦ ਵੀ ਲੋਕੀ ਹੁਣ ਇਮੀਗ੍ਰੇਸ਼ਨ ਤੇ ਵੀ ਨਫ਼ਰਤ ਕਰਨ ਲੱਗ ਗਏ ਆ। ਇਹ ਪਹਿਲਾਂ ਨਹੀਂ ਸੀ ਹੁੰਦਾ ਸੀਗਾ। ਓਨੈਸਟਲੀ ਮੈਂ ਵੀ ਇਮੀਗ੍ਰੈਂਟ ਤੌਰ ਤੇ ਆਇਆ, ਤੁਸੀਂ ਵੀ ਆਏ ਹੋ, ਕਈ ਜਾਣੇ ਆਏ ਆ ਇੱਥੇ, ਪਰ ਜੋ ਹਾਲਾਤ ਜਸਟਿਨ ਟਰੂਡੋ ਸਾਹਿਬ ਤੇ ਜਗਮੀਤ ਸਿੰਘ ਨੇ ਇੱਥੇ ਬਣਾਏ ਆ, ਜਦੋਂ ਬੈਂਕ ਆਫ ਕੈਨੇਡਾ ਕਹਿ ਰਿਹਾ ਸੀਗਾ ਇਹਨਾਂ ਨੂੰ ਵੀ ਤੁਸੀਂ ਇੰਨੇ ਤੁਸੀਂ ਪਾਪੂਲੇਸ਼ਨ ਗਰੋਥ ਕਰਨ ਲੱਗੇ ਹੋ, ਬੈਂਕ ਆਫ ਕੈਨੇਡਾ ਨੇ ਵੀ ਕਿਹਾ ਹੋਇਆ, ਜਿਹੜਾ ਇਹਨਾਂ ਦਾ ਆਪ ਦਾ ਡਿਪਾਰਟਮੈਂਟ ਸੀਗਾ, ਆਪ ਦਾ ਡਿਪਾਰਟਮੈਂਟ, ਇਹਨਾਂ ਨੇ ਉਦੋਂ ਸ਼ੌਨ ਫਰੇਜ਼ਰ ਜਿਹੜਾ ਇਮੀਗ੍ਰੇਸ਼ਨ ਮਿਨਿਸਟਰ ਹੁੰਦਾ ਸੀਗਾ, ਸਭ ਤੋਂ ਮੈਂ ਕਹਿ ਸਕਦਾ ਇਨਕੰਪੀਟੈਂਟ ਮਿਨਿਸਟਰ ਆ ਇਹਨਾਂ ਦਾ, ਉਹਦੇ ਡਿਪਾਰਟਮੈਂਟ ਕਹਿ ਰਹੇ ਸੀ, ਇਹਨਾਂ ਨੂੰ ਵਾਰਨ ਕਰਦੇ ਸੀਗੇ ਵੀ ਤੁਸੀਂ ਯਾਰ ਇਮੀਗ੍ਰੇਸ਼ਨ ਦੇ ਨੰਬਰ ਇੰਨੇ ਜ਼ਿਆਦਾ ਵਧਾਉਣ ਲੱਗੇ ਹੋ, ਤੁਹਾਨੂੰ ਪਤਾ ਹਾਊਸਿੰਗ ਕ੍ਰਾਈਸਿਸ ਆਲਰੇਡੀ ਚੱਲ ਰਹੀ ਆ ਤੇ ਇੰਨੀ ਜ਼ਿਆਦਾ ਫੇਰ ਵਰਸ ਹੋ ਜਾਣੀਆਂ। ਉਹਨਾਂ ਨੇ ਉਹ ਵਾਰਨਿੰਗ ਹੀ ਇਗਨੋਰ ਕਰਤੀ। ਉਹੀ ਬੰਦਾ ਹੁਣ ਸ਼ੌਨ ਫਰੇਜ਼ਰ, ਉਹਨੂੰ ਚੱਕ ਕੇ ਹਾਊਸਿੰਗ ਮਿਨਿਸਟਰ ਬਣਾਤਾ। ਸਭ ਤੋਂ ਵਨ ਆਫ ਦ ਬਿਗੇਸਟ ਹਾਊਸਿੰਗ ਬਬਲ, ਹਾਊਸਿੰਗ ਕ੍ਰਾਈਸਿਸ ਇਹਨਾਂ ਨੇ ਕ੍ਰੀਏਟ ਕੀਤੀ ਆ। ਪਰ ਜੇ ਦੇਖਿਆ ਜਾਵੇ ਇਹ ਇਮੀਗ੍ਰੈਂਟਸ ਦੀ ਫਾਲਟ ਤਾਂ ਨਹੀਂ ਗਈ, ਗਵਰਨਮੈਂਟ ਨੇ ਤਾਂ ਆਪ ਹੀ ਬੁਲਾਇਆ, ਫਿਰ ਇਹਨਾਂ ਨੇ ਬਲੇਮ ਕੀਤਾ ਇਮੀਗ੍ਰੈਂਟਸ ਤੇ ਵੀ ਤੁਹਾਡੇ ਕਰਕੇ ਇਦਾਂ ਹਾਊਸਿੰਗ ਸਿਚੁਏਸ਼ਨ ਆ, ਤਾਂ ਹੀ ਹੁਣ ਨੰਬਰਸ ਇਹਨਾਂ ਨੇ ਬੰਦ ਕੀਤੇ ਆ। ਬਟ ਉਹਨਾਂ ਦਾ ਕਸੂਰ ਨਹੀਂਗਾ, ਗਵਰਨਮੈਂਟ ਨੇ ਇਮੀਗ੍ਰੈਂਟਸ ਤੇ ਬਲੇਮ ਲਾਤਾ। ਜਿਹੜੇ ਜਸਟਿਨ ਟਰੂਡੋ ਤੇ ਜਗਮੀਤ ਸਿੰਘ ਨੇ, ਉਹਨਾਂ ਨੇ ਇਨਵਾਇਰਨਮੈਂਟ ਹੀ ਇਦਾਂ ਦੀ ਕ੍ਰੀਏਟ ਕੀਤੀ ਆ ਵੀ ਹੁਣ ਨਫ਼ਰਤ ਹੋਣ ਲੱਗ ਗਈ ਆ ਇਮੀਗ੍ਰੈਂਟਸ ਤੇ, ਬਿਕਾਜ਼ ਲੋਕੀ ਫਿਰ ਉਹਨਾਂ ਨੂੰ ਬਲੇਮ ਕਰਦੇ ਆ ਜਿਹੜਾ ਉਹਨਾਂ ਦਾ ਬਣਦਾ ਨਹੀਂ। ਉਹਨਾਂ ਦਾ ਕੋਈ ਕਸੂਰ ਨਹੀਂ ਸੀਗਾ, ਉਹ ਇੱਥੇ ਮਿਹਨਤ ਕਰਨ ਲਈ ਆਏ ਆ, ਇੱਥੇ ਨਵੀਂ ਲਾਈਫ ਬਣਾਉਣ ਲਈ ਆਏ ਆ। ਪਰ ਜਦੋਂ ਇੱਥੇ ਆਏ ਵੀ ਨੇ ਜਿਹੜੇ ਸਾਡੇ ਇਮੀਗ੍ਰੈਂਟਸ ਆ, ਹਾਈ ਹਾਊਸਿੰਗ ਕਾਸਟ ਜਿਹੜਾ ਜਗਮੀਤ ਸਿੰਘ ਤੇ ਟਰੂਡੋ ਸਾਹਿਬ ਨੇ ਕ੍ਰੀਏਟ ਕੀਤਾ, ਹਾਈ ਗਰੋਸਰੀ ਕਾਸਟ, ਕਿਸੇ ਤੋਂ ਕੋਈ ਚੀਜ਼ ਅਫੋਰਡ ਨਹੀਂ ਹੋ ਰਹੀ, ਤਾਂ ਹੀ ਲੋਕੀ ਹੁਣ ਛੱਡ ਕੇ ਵਾਪਸ ਨੂੰ ਜਾ ਰਹੇ ਆ। ਬਟ ਸਿਰਫ ਤੇ ਸਿਰਫ ਜਿੰਨੀ ਹੇਟ ਅਸੀਂ ਦੇਖ ਰਹੇ ਹਾਂ, ਇਟਸ ਬਿਕਾਜ਼ ਆਫ ਜਿਹੜੇ ਹਾਲਾਤ ਜਸਟਿਨ ਟਰੂਡੋ ਸਾਹਿਬ ਤੇ ਜਗਮੀਤ ਸਿੰਘ ਨੇ ਬਣਾਇਆ। ਬਹੁਤ ਮਾੜੀ ਗੱਲ ਆ, ਕੈਨੇਡਾ ਦਾ ਜਿਹੜਾ ਰੈਪਿਊਟੇਸ਼ਨ ਆ ਉਹ ਬਹੁਤ ਜ਼ਿਆਦਾ ਗਿਰ ਗਿਆ ਪੂਰੀ ਦੁਨੀਆ ਦੇ ਵਿੱਚ, ਉਹ ਕੈਨੇਡਾ ਨਹੀਂ ਰਿਹਾ। ਜੀ, ਜਿਵੇਂ ਕਿ ਤੁਸੀਂ ਗੱਲ ਕੀਤੀ ਇਮੀਗ੍ਰੈਂਟਸ ਦੀ, ਇੰਟਰਨੈਸ਼ਨਲ ਸਟੂਡੈਂਟ ਜਿਹੜੇ ਖਾਸ ਤੌਰ ਤੇ ਭਾਰਤ ਤੋਂ, ਆਪਣੇ ਇੰਡੀਆ ਤੋਂ ਆਏ ਹੋਏ ਨੇ, ਉਹ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਪਹਿਲਾਂ ਵੀ ਜਦੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਸੀ ਡੈਪੂਟੇਸ਼ਨਸ ਨੂੰ ਰੋਕਣ ਵਾਸਤੇ, ਤੁਸੀਂ ਸਾਰੇ ਉੱਥੇ ਜੜ ਪੁਰਜ਼ੋਰ ਤਰੀਕੇ ਨਾਲ ਉਹਨਾਂ ਦਾ ਸਮਰਥਨ ਕੀਤਾ ਸੀ, ਪਹੁੰਚੇ ਸੀ ਉੱਥੇ, ਤੇ ਹੁਣ ਵੀ ਇਸ ਸਮੇਂ ਕੁਝ ਉਸ ਤਰ੍ਹਾਂ ਦਾ ਪ੍ਰਦਰਸ਼ਨ ਚੱਲ ਰਿਹਾ ਹੈ, ਉਸ ਬਾਰੇ ਤੁਸੀਂ ਕੀ ਕਹੋਗੇ? ਦੇਖੋ ਜੀ, ਪ੍ਰਦਰਸ਼ਨ ਤਾਂ ਹੀ ਹੁਣ ਚੱਲ ਰਹੇ ਆ ਬਿਕਾਜ਼ ਜਿਹੜਾ ਸਿਸਟਮ ਜਸਟਿਨ ਟਰੂਡੋ ਸਾਹਿਬ ਨੇ ਇਮੀਗ੍ਰੇਸ਼ਨ ਦਾ ਕ੍ਰੀਏਟ ਕੀਤਾ ਆ, ਇਟਸ ਅਨਫੇਅਰ ਸਿਸਟਮ। ਹੁਣ ਜਿਹੜੇ ਫਰਾਡ ਬੇਸ ਤੇ ਜਿਹੜੇ ਆ ਰਹੇ ਨੇ, ਸਾਡਾ ਤਾਂ ਇਹ ਜ਼ਰੂਰ ਕਹਿਣਾ ਆ ਵੀ ਜਿਹੜੇ ਫਰਾਡ ਬੇਸ ਤੇ ਆ ਰਹੇ ਆ ਦੈਟਸ ਰੋਂਗ। ਪਰ ਜਿਹੜੇ ਸਹੀ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਆ, ਸਹੀ ਤਰੀਕੇ ਨਾਲ ਇੱਥੇ ਆਉਂਦੇ ਆ, ਜਿਹੜੇ ਮਿਹਨਤ ਕਰਦੇ ਆ, ਜਿਹੜੇ ਕੰਟਰੀਬਿਊਟ ਕਰਦੇ ਆ, ਦ ਗਵਰਨਮੈਂਟ ਚੇਂਜ ਦ ਰੂਲਸ। ਇਹਨਾਂ ਨੇ ਹੀ, ਜਸਟਿਨ ਟਰੂਡੋ ਨੇ ਹੀ ਚੇਂਜ ਕੀਤਾ। ਹੁਣ ਜਿਹੜੀ ਇਮੀਗ੍ਰੇਸ਼ਨ ਸਿਸਟਮ ਆ, ਜੇ ਅਸੀਂ ਦੇਖਦੇ ਆ ਵੀ ਜਿਹੜਾ ਜਸਟਿਨ ਟਰੂਡੋ ਦਾ ਇਮੀਗ੍ਰੇਸ਼ਨ ਸਿਸਟਮ ਆ, ਜਿਹੜੇ ਫਰਾਡ ਬੇਸ ਤੇ ਆਉਂਦੇ ਆ, ਪਹਿਲਾਂ ਤਾਂ ਚੈੱਕ ਨਹੀਂ ਹੁੰਦਾ ਜਦੋਂ ਪਹਿਲਾਂ ਅਪਲਾਈ ਕਰਦੇ ਆ ਇੰਡੀਆ ਤੋਂ, ਫਿਰ ਚੈੱਕ ਨਹੀਂ ਕਰਦੇ ਜਦੋਂ ਇੱਥੇ ਲੈਂਡ ਹੁੰਦੇ ਆ। ਉਹੀ ਜਿਹੜੀ ਇੱਕ ਕਾਲ ਆ, ਸਾਡੇ ਲੀਡਰ ਸਾਹਿਬ ਨੇ ਉਹ ਪ੍ਰਦਰਸ਼ਨਾਂ ਦੇ ਵਿੱਚ ਇਹੀ ਕਿਹਾ ਸੀਗਾ ਵੀ ਜਿਹੜੀ ਪਹਿਲਾ ਕਾਲ ਜਾਣੀ ਚਾਹੀਦੀ ਆ ਇਮੀਗ੍ਰੇਸ਼ਨ ਸਿਸਟਮ
ਟੂ ਜਿਹੜੇ ਉੱਥੇ ਬੈਠੇ ਆ ਵੀ ਕਨਫਰਮ ਕਰਨਾ ਚਾਹੀਦਾ ਕਾਲਜ ਨਾਲ ਇਹ ਜਿਹੜਾ ਐਕਸੈਪਟੈਂਸ ਲੈਟਰ ਆ ਸਹੀ ਆ ਕਿ ਨਹੀਂ। ਹੁਣ the whole system is screwed up ਕਿ ਦੇਖੋ ਬੈਕਲੌਗਸ ਕਿੰਨੇ ਆ, ਲੋਕੀ ਕਿੰਨੇ ਪਰੇਸ਼ਾਨ ਨੇ। ਜਿਹੜੀ ਫੈਮਿਲੀ ਦੀ ਜਿਹੜੀ ਇਮੀਗ੍ਰੇਸ਼ਨ ਆ that reunification ਉਹ ਹੋ ਨਹੀਂ ਰਹੀ। ਲੋਕੀ ਡਿਪਰੈਸ਼ਨ 'ਚ ਆ। ਮੈਂ ਸਾਡੇ ਆਫਿਸ ਦੇ ਵਿੱਚ ਤੁਸੀਂ ਇਮੈਜਿਨ ਕਰ ਸਕਦੇ ਹੋ 95% ਕੇਸ ਇਮੀਗ੍ਰੇਸ਼ਨ ਦੇ ਹੁੰਦੇ ਆ। ਤੇ ਇਦਾਂ ਦੀਆਂ ਸਟੋਰੀ ਸਾਨੂੰ ਸੁਣਨ ਨੂੰ ਮਿਲਦੀਆਂ ਵੀ ਲੋਕੀ ਹੁਣ ਉਹਨਾਂ ਦੇ ਡਿਵੋਰਸ ਹੋ ਰਹੇ ਆ, ਕਈ ਸੁਸਾਈਡ ਕਰ ਲੈਂਦੇ ਆ ਬਿਕਾਜ਼ ਉਹਨਾਂ ਨੂੰ ਕੋਈ ਫਿਊਚਰ ਨਹੀਂ ਦਿਸ ਰਿਹਾ। ਉਹਨਾਂ ਨੂੰ ਇਹੀ ਆ ਵੀ ਯਾਰ ਸਾਰਾ ਕੁਝ ਛੱਡ ਕੇ ਸਾਨੂੰ ਵਾਪਸ ਜਾਣਾ ਪੈਣਾ। ਜਿਹੜਾ ਵੀ ਨੋ ਵੀ ਈਵਨ ਜਿਹੜੇ ਸਟੂਡੈਂਟਸ ਆ, ਕਈਆਂ ਦੇ ਮਾਪਿਓ ਪਹਿਲਾਂ ਲੋਨ ਚੱਕਦੇ ਆ ਘਰੋਂ, ਫਿਰ ਉਹਨਾਂ ਨੂੰ ਇੱਥੇ ਭੇਜਦੇ ਆ। ਉਹਨਾਂ ਤੇ ਆਲਰੇਡੀ ਇੰਨਾ ਜ਼ਿਆਦਾ ਬੋਝ ਆ। ਫਿਰ ਜਦੋਂ ਸਟੂਡੈਂਟਸ ਇੱਥੇ ਆਉਂਦੇ ਆ ਉਹਨਾਂ ਤੋਂ ਅਫੋਰਡ ਨਹੀਂ ਹੁੰਦਾ ਬਿਕਾਜ਼ ਆਫ ਡਬਲ ਹਾਊਸਿੰਗ ਕਾਸਟ ਜਿਹੜਾ ਇਹਨਾਂ ਨੇ ਲਿਬਰਲ ਐਨਡੀਪੀ ਨੇ ਕਰਾਇਆ ਆ ਐਂਡ ਜਸਟ ਦ ਕਾਸਟ ਆਫ ਲਿਵਿੰਗ। ਉਹ ਫਿਰ ਡਰਦੇ ਆ ਯਾਰ ਅਸੀਂ ਪਿੱਛੇ ਕਿੱਦਾਂ ਮਾਪਿਓ ਨੂੰ ਦੱਸ ਸਕਦੇ, ਆਲਰੇਡੀ ਉਹਨਾਂ ਨੇ ਲੋਨ ਚੱਕਿਆ ਹੋਇਆ। ਫਿਰ ਜਿਹੜੀਆਂ ਸਪੈਸ਼ਲੀ ਆਰ ਸਿਸਟਰਸ, ਉਹਨਾਂ ਨੂੰ ਕਈ ਵਾਰ ਉਹ ਐਕਸਪਲੋਇਟ ਹੋ ਜਾਂਦੀਆਂ ਇਹੀ ਸਿਸਟਮ ਦੇ ਵਿੱਚ। ਬਟ ਅਗੇਨ ਆਲ ਆਫ ਦਿਸ ਇਜ਼ ਹੈਪਨਿੰਗ ਬਿਕਾਜ਼ ਜਿਹੜਾ ਜਸਟਿਨ ਟਰੂਡੋ ਤੇ ਜਗਮੀਤ ਸਿੰਘ ਨੇ ਇਮੀਗ੍ਰੇਸ਼ਨ ਸਿਸਟਮ ਖਰਾਬ ਕੀਤਾ, that is what's causing ਜਿੰਨਾ ਪੇਨ ਸਾਨੂੰ ਦਿਸ ਰਿਹਾ ਜਾਂ ਸਾਨੂੰ ਸੁਣਨ ਨੂੰ ਮਿਲਦਾ ਆ ਫਰੋਮ ਇਮੀਗ੍ਰੈਂਟਸ, ਸਿਰਫ ਤੇ ਸਿਰਫ ਉਹਨਾਂ ਕਰਕੇ ਆ। ਜੀ, ਜਿਵੇਂ ਕਿ ਜਦੋਂ ਤੋਂ ਇਸ ਵਾਰ ਖਾਸ ਤੌਰ ਤੇ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਇਆ ਹੈ, ਟੈਕਸ ਕੱਟ ਕਰਨ ਦੀ ਗੱਲ ਲਗਾਤਾਰ ਕੀਤੀ ਜਾ ਰਹੀ ਹੈ, ਕੰਜ਼ਰਵੇਟਿਵਸ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਜੇਕਰ ਕੰਜ਼ਰਵੇਟਿਵਸ ਦੀ ਹੁਣ ਭਵਿੱਖ ਵਿੱਚ ਸਰਕਾਰ ਆ ਜਾਂਦੀ ਹੈ ਤਾਂ ਕੀ ਕੈਨੇਡਾ ਵਾਸੀਆਂ ਨੂੰ ਇੱਕਦਮ ਰਾਹਤ ਮਿਲੇਗੀ, ਟੈਕਸ ਕੱਟਿਆ ਜਾਵੇਗਾ? ਅਸੀਂ ਤਾਂ ਹੀ ਪਹਿਲਾ ਨੰਬਰ ਤੇ ਜਿਹੜਾ ਸਾਡਾ 4 ਪੁਆਇੰਟ ਦਾ ਪਲੇਟਫਾਰਮ ਆ ਐਕਸ ਦਾ ਟੈਕਸ ਕਰਾਂਗੇ। ਨੰਬਰ 1, ਅਸੀਂ ਅਲਬਰਟਾ ਦੇ ਵਿੱਚ ਜਦੋਂ ਕੰਜ਼ਰਵੇਟਿਵ ਸਰਕਾਰ ਆਈ ਸੀ ਐਕਸ ਦਾ ਟੈਕਸ ਹੀ ਕੀਤਾ ਸੀਗਾ, ਕਾਰਬਨ ਟੈਕਸ ਨੂੰ ਖਤਮ ਕਰਤਾ ਸੀਗਾ। ਕਾਰਬਨ ਟੈਕਸ ਇਦਾਂ ਦੀ ਚੀਜ਼ ਆ, ਕੱਲੇ ਤੁਹਾਡੇ ਪਾਕਟ ਬੁੱਕ ਦੀ ਨੂੰ ਨੁਕਸਾਨ ਨਹੀਂ ਹੁੰਦਾ। ਜਿਹੜਾ ਗਰੋਸਰੀ ਸਟੋਰ ਤੇ ਗਰੋਸਰੀ ਲੈਂਦੇ ਹੋ, ਜਾਂ ਜਦੋਂ ਤੁਸੀਂ ਤੇਲ ਆਪਣੀ ਗੱਡੀਆਂ 'ਚ ਭਰਦੇ ਹੋ, ਜਾਂ ਤੁਸੀਂ ਜਦੋਂ ਘਰਾਂ ਨੂੰ ਹੀਟ ਕਰਦੇ ਹੋ, ਉਹ ਸਾਰੀਆਂ ਚੀਜ਼ਾਂ ਤੇ ਕਾਰਬਨ ਟੈਕਸ ਲੱਗਦਾ ਆ। ਤੇ ਬਿਨਾਂ ਕਿਸੇ ਗੱਲ ਤੋਂ ਨਾ ਤਾਂ ਕੋਈ ਇਨਵਾਇਰਨਮੈਂਟ ਠੀਕ ਹੋਈ ਆ, ਨਾ ਕੋਈ ਫਲੱਡਿੰਗ ਕੋਈ ਰੋਕੀ ਗਈ ਆ ਉਹਦੇ ਨਾਲ, ਜਾਂ ਕੋਈ ਇੱਕ ਫੋਰੈਸਟ ਫਾਇਰ ਵੀ ਨਹੀਂ ਰੋਕਿਆ ਗਿਆ। ਇਹ ਸਿਰਫ ਤੇ ਸਿਰਫ ਜਿਹੜੀ ਗਵਰਨਮੈਂਟ ਗਰੀਡ ਆ, ਸਰਕਾਰ ਆਪਣੇ ਜੇਬਾਂ ਨੂੰ ਭਰਨਾ ਚਾਹੁੰਦੇ ਨੇ। ਐਂਡ ਦੈਟਸ ਵਾਟ ਦ ਲਿਬਰਲਸ ਐਂਡ ਐਨਡੀਪੀ ਵਾਂਟ। ਅਸੀਂ ਕਹਿੰਦੇ ਆ ਵੀ ਕਾਰਬਨ ਟੈਕਸ ਨੂੰ ਖਤਮ ਕੀਤਾ ਜਾਵੇ ਤਾਂ ਕਿ ਵੀ ਜਿਹੜੀਆਂ ਪ੍ਰਾਈਸਿਸ ਆ ਉਹ ਘਟ ਸਕਣ। ਜਿਹੜਾ ਜੇ ਮੈਂ ਹੁਣ ਓਵਰਆਲ ਇਕੋਨਮੀ ਦੀ ਗੱਲ ਕਰਾਂ, ਜਿਹੜਾ ਕਾਰਬਨ ਟੈਕਸ ਆ ਨੰਬਰ 1 ਤੇ ਇੱਕ ਦੂਜਾ ਵੀ ਲਾਇਆ ਗਿਆ, ਦੋਨੋਂ ਕਾਰਬਨ ਟੈਕਸ ਦੋਨਾਂ ਨੂੰ ਰਲਾ ਕੇ ਤਕਰੀਬਨ $30 ਬਿਲੀਅਨ ਸਾਡਾ ਇਕੱਲਾ GDP ਤੇ ਹਿੱਟ ਹੁੰਦਾ ਆ। $30 ਬਿਲੀਅਨ ਬਹੁਤ ਵੱਡਾ ਨੰਬਰ ਆ। ਇਹਨਾਂ ਨੇ ਇੱਕ ਹੋਰ ਕੈਪੀਟਲ ਗੇਨਸ ਟੈਕਸ ਵੀ ਵਧਾਇਆ। ਉਹਦੇ ਨਾਲ ਮੋਰ ਦੈਨ ਅਬਾਊਟ $90 ਬਿਲੀਅਨ ਸਾਡੀ ਇਕੋਨਮੀ ਨੂੰ ਹਿੱਟ ਹੋਣਾ ਆ। ਤਕਰੀਬਨ 4 ਲੱਖ ਜੌਬਾਂ ਵੀ ਅਫੈਕਟ ਹੋਣੀਆਂ ਇਹੀ ਟੈਕਸ ਕਰਕੇ। ਸੋ ਜਿੰਨੇ ਇਹ ਫਾਲਤੂ ਟੈਕਸਿਸ ਵਧਾ ਰਹੇ ਨੇ ਜਾਂ ਲਿਆ ਰਹੇ ਨੇ, ਇਹ ਚੀਜ਼ਾਂ ਨੂੰ ਕੈਨੇਡੀਅਨਸ ਨੂੰ ਪੂਰ ਕਰ ਰਹੀਆਂ। ਉਹਨਾਂ ਦਾ ਉਹਨਾਂ ਬਣ ਨਹੀਂ ਰਿਹਾ, ਸਾਡੀ ਇਕੋਨਮੀ ਨੂੰ ਵੀ ਹਿੱਟ ਹੋ ਰਿਹਾ। ਸੋ ਆਫ ਕੋਰਸ ਅਸੀਂ ਕਾਰਬਨ ਟੈਕਸ ਨੂੰ ਖਤਮ ਕਰਾਂਗੇ। ਅਸੀਂ ਇੱਕ ਨਵਾਂ ਟੈਕਸ ਸਿਸਟਮ 60 ਡੇਜ਼ ਦੇ ਵਿੱਚ ਇੱਕ ਟੈਕਸ ਰਿਫਾਰਮ ਕਰਾਂਗੇ। ਅਸੀਂ ਇੱਕ ਟੀਮ ਬਣਾ ਕੇ 60 ਡੇਜ਼ ਦੇ ਵਿੱਚ ਜਦੋਂ ਵੀ ਫਿਰ ਪੋਲੀਐਫ ਸਾਹਿਬ ਪ੍ਰਾਈਮ ਮਿਨਿਸਟਰ ਬਣਨਗੇ, ਇੱਕ ਨਵਾਂ ਟੈਕਸ ਸਿਸਟਮ ਲਿਆਵਾਂਗੇ ਜਿਹੜਾ ਲੋਅਰ, ਸਿੰਪਲਰ ਤੇ ਫੇਅਰ ਹੋਊਗਾ। ਜਿਹੜੀ ਗਵਰਨਮੈਂਟ ਵੇਸਟ ਆ ਉਹਨੂੰ ਘਟਾਉਣੀ ਬਹੁਤ ਜ਼ਰੂਰੀ ਆ। ਜਿਹੜੇ ਹੁਣ ਇੰਨੇ ਵੇਸਟਫੁਲ ਮਨੀ, ਜਾਂ ਕਹਿ ਲਓ ਵੀ ਲਿਬਰਲ ਇਨਸਾਈਡਰਸ ਨੂੰ ਜਿਹੜੇ ਕਰਪਸ਼ਨ ਦੇ ਵਿੱਚ ਪੈਸੇ ਮਿਲ ਰਹੇ ਆ, ਉਹ ਚੀਜ਼ ਨੂੰ ਖਤਮ ਕਰਾਂਗੇ ਕੰਪਲੀਟਲੀ। ਇੱਕ ਡਾਲਰ ਫॉर ਡਾਲਰ ਲਾਅ ਲੈ ਕੇ ਆਵਾਂਗੇ ਵੀ ਜਿਹੜਾ ਵੀ ਕੋਈ ਮਿਨਿਸਟਰ ਪੀਅਰ ਪੋਲੀਐਫ ਸਾਹਿਬ ਦੇ ਥੱਲੇ $1 ਖਰਚਣਾ ਚਾਹੁੰਦਾ, ਉਹਨਾਂ ਨੂੰ $1 ਦੀ ਸੇਵਿੰਗ ਲੱਭਣੀ ਪੈਣੀ ਆ। ਅਸੀਂ ਆਪਣੇ ਘਰ ਦੇ ਵਿੱਚ ਵੀ ਹੀ ਇੱਦਾਂ ਬਜਟ ਚਲਾਉਂਦੇ ਆ, ਬਿਜ਼ਨਸਿਸ ਦੇ ਵਿੱਚ ਵੀ ਇੱਦਾਂ ਹੀ ਚਲਾਉਂਦੇ ਆ। USA ਦੇ ਵਿੱਚ ਜਦੋਂ ਇਹਨਾਂ ਨੇ ਇਹ ਇੰਪਲੀਮੈਂਟ ਕੀਤਾ ਸੀਗਾ, ਉਹਨਾਂ ਨੇ ਆਪਣਾ ਬਜਟ ਬੈਲੈਂਸ ਕਰ ਲਿਆ ਸੀਗਾ। ਬਜਟ ਬੈਲੈਂਸ ਹੋਣ ਦੇ ਨਾਲ ਤੁਹਾਡੀ ਕੰਪੈਟੀਟਿਵਨੈਸ ਵੱਧ ਜਾਂਦੀ ਆ, ਟੈਕਸਿਸ ਲੋਅਰ ਹੁੰਦੇ ਆ, ਐਂਡ ਓਵਰਆਲ ਜਿਹੜੀ ਸਟੇਟ ਆਫ ਦੀ ਇਕੋਨਮੀ ਠੀਕ ਰਹਿੰਦੀ ਆ। ਵੀ ਹੈਵ ਟੂ ਡੂ ਦੈਟ। ਐਂਡ ਆਫ ਕੋਰਸ ਜਿਹੜਾ ਇਹਨਾਂ ਨੇ ਇਕੋਨਮੀ ਦਾ ਬੇੜਾ ਕੀਤਾ ਪਿਆ ਵੀ ਇਨਵੈਸਟਮੈਂਟ ਬਾਹਰ ਨੂੰ ਜਾ ਰਹੀ ਆ, ਸਾਡੇ ਅੰਦਰ ਨੂੰ ਨਹੀਂ ਆ ਰਹੀ, ਕੈਨੇਡਾ 'ਚ ਨਹੀਂ ਆ ਰਹੀ, ਉਹ ਚੀਜ਼ ਨੂੰ ਅਸੀਂ ਤਾਂ ਹੀ ਠੀਕ ਕਰਾਂਗੇ ਵੀ ਜਿਹੜੇ ਓਵਰ ਰੈਗੂਲੇਸ਼ਨ ਆ, ਓਵਰ ਰੈਡ ਟੇਪ, ਓਵਰ ਬਰਡਨ, ਓਵਰ ਟੈਕਸ, ਉਹ ਚੀਜ਼ਾਂ ਨੂੰ ਅਸੀਂ ਠੀਕ ਕਰਕੇ ਅਸੀਂ ਆਪਣੀ ਇਕੋਨਮੀ ਨੂੰ ਦੁਬਾਰਾ ਚਲਾਵਾਂਗੇ। ਜਿਹੜਾ ਸਾਡਾ ਰਿਸੋਰਸ ਰਿਚ ਕੰਟਰੀ ਆ, ਐਨਰਜੀ ਜਾਂ ਜਿਹੜੇ ਮਿਨਰਲਸ ਆ,
ਐਗਰੀਕਲਚਰ ਆ ਉਹਨਾਂ ਨੂੰ ਦੁਬਾਰਾ ਰੀਇਗਨਾਈਟ ਕਰਨਾ ਬਹੁਤ ਜ਼ਰੂਰੀ ਆ ਤਾਂ ਕਿ ਵੀ ਅਸੀਂ ਵਰਲਡ ਨੂੰ ਸਿਗਨਲ ਦੁਨੀਆ ਨੂੰ ਅਸੀਂ ਸਿਗਨਲ ਕਰੀਏ ਵੀ ਕੈਨੇਡਾ ਇਜ਼ ਓਪਨ ਫॉर ਬਿਜ਼ਨਸ ਵਾਂਸ ਅਗੇਨ ਉਹੀ ਪੀਰ ਪੋਲੀਐਫ ਸਾਹਿਬ ਕਰਨਗੇ ਜੀ, ਜਿਵੇਂ ਕਿ ਮੀਡੀਆ ਹੈ ਜੋ ਉਹ ਪਿੱਲਰ ਕਿਹਾ ਜਾਂਦਾ ਹੈ ਤੇ ਥੰਮ ਕਿਹਾ ਜਾਂਦਾ ਹੈ ਦੇਸ਼ ਦੇ ਵਿੱਚ ਕਿ ਵੱਖ-ਵੱਖ ਮੀਡੀਆ ਆਊਟਲੈਟਸ ਨੇ। ਤਾਂ ਇਸ ਨੂੰ ਲੈ ਕੇ ਹੁਣ ਜੇਕਰ ਗੱਲ ਕਰੀਏ, ਕੁਝ ਅਜਿਹੇ ਇਸ ਸਮੇਂ ਮੀਡੀਆ ਹੈਗੇ ਨੇ ਜਿਨ੍ਹਾਂ ਦੇ ਵੱਲੋਂ ਲਗਾਤਾਰ ਖਾਸ ਤੌਰ ਉੱਤੇ ਨਫ਼ਰਤ, ਨਸਲੀ ਨਫ਼ਰਤ ਫੈਲਾਈ ਜਾ ਰਹੀ ਹੈ। ਟਰੂ ਨਾਰਥ ਦੀ ਗੱਲ ਕਰਦੇ ਹਾਂ, ਉਹਨਾਂ ਦੇ ਜੋ ਐਡੀਟਰ ਨੇ ਉਹ ਵੀ ਜਿਹੜੇ ਕੰਜ਼ਰਵੇਟਿਵ ਪਾਰਟੀ ਵੱਲੋਂ ਇਸ ਸਮੇਂ ਹੁਣ ਕੈਂਡੀਡੇਟ ਨੇ ਉਹ, ਤਾਂ ਜੇਕਰ ਉਹਨਾਂ ਦੇ ਹੀ ਟਵਿੱਟਰ ਦੇ ਉੱਤੇ ਵੀ ਜਾ ਕੇ ਦੇਖਿਆ ਜਾਵੇ, ਜਿਨ੍ਹਾਂ ਦੇ ਲਗਾਤਾਰ ਪੋਸਟ ਆ ਰਹੇ ਨੇ ਖਾਸ ਤੌਰ ਤੇ ਇੰਡੀਅਨ ਕਮਿਊਨਿਟੀ ਨੂੰ ਲਗਾਤਾਰ ਟਾਰਗੇਟ ਕਰਦੇ ਆ ਰਹੇ ਨੇ, ਜਦ ਕਿ ਜੇਕਰ ਕੈਨੇਡਾ ਵਿੱਚ ਪ੍ਰਵਾਸੀਆਂ ਦੀ ਗੱਲ ਕੀਤੀ ਜਾਵੇ, ਚਾਈਨੀਜ਼ ਭਾਈਚਾਰਾ ਹੈ, 17 ਲੱਖ ਦੀ ਗਿਣਤੀ ਹੈ ਕਰੀਬ, ਆਬਾਦੀ ਹੈ ਜੋ, ਤੇ 18 ਲੱਖ ਦੇ ਕਰੀਬ ਹੈ ਜੋ ਇੰਡੀਅਨ ਨੇ। ਤਾਂ ਪਰ ਇੱਕੋ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਹਿੰਸਕ ਘਟਨਾਵਾਂ ਵੀ ਵਾਪਰ ਰਹੀਆਂ ਨੇ। ਇੱਥੋਂ ਤੱਕ ਕਿ ਜੇਕਰ ਤੁਸੀਂ ਉਹਨਾਂ ਉੱਥੇ ਜਾ ਕੇ ਦੇਖੋ ਤਾਂ ਉੱਥੇ ਪੋਸਟ ਜਿਨ੍ਹਾਂ ਵਿੱਚ ਇੱਕ ਇਹ ਵੀ ਜ਼ਿਕਰ ਕੀਤਾ ਗਿਆ ਕਿ ਜੋ ਜਸਟਿਨ ਟਰੂਡੋ ਦੀ ਸਰਕਾਰ ਵਿੱਚ ਕੈਬਨਿਟ ਮੰਤਰੀ ਨੇ, ਉਸ ਵਿੱਚ 8 ਮੰਤਰੀ ਅਜਿਹੇ ਨੇ ਜੋ ਕੈਨੇਡਾ ਵਿੱਚ ਬੌਰਨ ਹੀ ਨਹੀਂ ਨੇ, ਜਿਨ੍ਹਾਂ ਦਾ ਮੰਨਣਾ ਹੈ ਕਿ ਜਿਹੜੇ, ਜਿਵੇਂ ਤੁਸੀਂ ਖੁਦ ਵੀ ਦੁਬਈ ਦੇ ਬੌਰਨ ਹੋ, ਤਾਂ ਉਹਨਾਂ ਦੇ ਵਿੱਚ ਲਗਾਤਾਰ ਜੋ ਜਿਹੜੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਜਿਹੜੇ ਕੈਨੇਡਾ ਵਿੱਚ ਬੌਰਨ ਹੀ ਨਹੀਂ ਹੋਏ ਉਹਨਾਂ ਨੂੰ ਤਾਂ ਜੋ ਵੋਟਾਂ ਹੀ ਨਹੀਂ ਲੜਨੀਆਂ ਚਾਹੀਦੀਆਂ, ਪੋਲੀਟੀਕਲ ਲੀਡਰ ਬਣਾਉਣਾ ਹੀ ਨਹੀਂ ਚਾਹੀਦਾ। ਤਾਂ ਕੈਨੇਡਾ ਵਿੱਚ ਕੁਝ ਇਸ ਤਰੀਕੇ ਨਾਲ ਨਫ਼ਰਤ ਫੈਲਾਈ ਜਾ ਰਹੀ ਹੈ ਤੇ ਅੱਗੇ ਕਮੈਂਟ ਦੇਖੇ ਜਾ ਸਕਦੇ ਨੇ ਭਾਈਚਾਰੇ ਵਿੱਚ ਜੋ ਲਗਾਤਾਰ ਖਾਸ ਤੌਰ ਤੇ ਭਾਰਤੀ ਭਾਈਚਾਰੇ ਨੂੰ ਹੀ ਜੋ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉਹਨਾਂ ਦੀਆਂ ਕਈ ਤਸਵੀਰਾਂ ਵੀ ਹੁਣ ਤੱਕ ਸਾਹਮਣੇ ਆਈਆਂ ਨੇ ਜਿਨ੍ਹਾਂ ਨੂੰ ਫੋਟੋਸ਼ਾਪ ਕਰਕੇ ਵੀ ਕੁਝ ਇਸ ਤਰ੍ਹਾਂ ਨਾਲ ਨਫ਼ਰਤ ਫੈਲਾਈ ਜਾ ਰਹੀ ਹੈ, ਖਾਸ ਤੌਰ ਉੱਤੇ ਸਿੱਖਾਂ ਦੀ ਛਵੀ ਨੂੰ ਖਰਾਬ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਾਈਟ ਐਂਡ ਲੁੱਕ ਐਨੀ ਟਾਈਪ ਆਫ ਹੇਟ ਜਿਹੜਾ ਹੇਟ ਆ ਜਿਹੜਾ ਫੈਲ ਰਿਹਾ ਜਾਂ ਵੱਧ ਰਿਹਾ of course that's absolutely wrong ਹੁਣ ਸਾਡੇ ਤੇ ਵੀ ਕਈ as you can imagine as a public figure ਅਟੈਕ ਤਾਂ ਹੁੰਦੇ ਰਹਿੰਦੇ ਆ most of the time it's not even true ਜਾਂ you're right there's photoshops and things like that I think that for us ਹੁਣ I'll just give a quick example ਅਸੀਂ ਜਦੋਂ ਇੱਥੇ move ਹੋਏ ਸੀ ਮੈਂ ਕਾਫੀ ਛੋਟਾ ਸੀਗਾ ਮੈਂ 5 ਸਾਲ ਦਾ ਸੀਗਾ we lived through a lot of racism there's no doubt ਅਸੀਂ ਇਦਾਂ ਦੀਆਂ ਚੀਜ਼ਾਂ ਵੀ ਦੇਖੀਆਂ ਐਕਸਪੀਰੀਅੰਸ ਕੀਤੀਆਂ it was really bad growing up but I will just say because I know there's a lot of people ਜਿਹੜੇ ਦੇਖ ਰਹੇ ਆ ਮੈਨੂੰ ਸਿਖਾਇਆ ਗਿਆ ਵੀ ਜਿਹੜੀਆਂ ਚੀਜ਼ਾਂ ਹੁੰਦੀਆਂ ਤੁਹਾਡੇ ਲਾਈਫ ਦੇ ਵਿੱਚ use them as a way ਵੀ ਤੁਸੀਂ ਕਿਸੇ ਹੋਰ ਨੂੰ ਸਿਖਾਓ ਵੀ or inspire others with that I know there's a lot of hate there can be but as an example ਮੈਨੂੰ ਸਿਖਾਇਆ ਗਿਆ ਬਜ਼ੁਰਗਾਂ ਤੋਂ ਜਾਂ even from my parents ਵੀ ਜਦੋਂ of course ਮਹਾਰਾਜ ਨੇ ਤੁਹਾਨੂੰ ਇਹ ਐਕਸਪੀਰੀਅੰਸ ਕਰਾਇਆ of this kind ਤੁਸੀਂ ਗਾਂ ਨੂੰ ਜਾ ਕੇ ਵੀ ਜੇ ਕੋਈ ਹੋਰ younger generation ਜਾਂ ਕੋਈ if someone is looking up to you teach them ਵੀ ਜਿਹੜਾ ਐਕਸਪੀਰੀਅੰਸ ਆ ਇਹ ਤਾਂ ਹੀ ਹੋ ਰਿਹਾ we need to use that as to help other people out ਵੀ ਤਾਂ ਕਿ ਵੀ ਜਿਹੜਾ ਕੋਈ ਗਾ ਦੇ ਨਾਲ ਕੋਈ ਹੁੰਦਾ ਆ ਵੀ ਉਹਨਾਂ ਨੂੰ ਗੁੱਸਾ ਨਾ ਆਵੇ ਉਹਨਾਂ ਨੂੰ ਇਹ ਹੋਵੇ ਵੀ let's fix things better I think for us as elected officials ਜਿੱਦਾਂ ਤੁਸੀਂ ਕਿਹਾ ਵੀ ਟਿਮੋਪਲ ਸਾਹਿਬ ਮੈਂ ਪੀਰ ਪਾਲੀਐਫ ਸਾਹਿਬ ਦੇ ਨਾਲ ਬੈਠੇ ਆ ਇਹੀ ਇੱਕ ਵਧੀਆ ਚੀਜ਼ ਆ ਵੀ ਅਸੀਂ as an example show ਕਰ ਰਹੇ ਆ that we can overcome ਜਿਹੜਾ hatred ਹੈਗਾ ਆ that is one way to prove it ਵੀ ਅਸੀਂ ਹੋਰ ਵੀ ਜੇ ਮਹਾਰਾਜ ਕਿਰਪਾ ਕਰਨ ਅਸੀਂ ਹੋਰ ਵੀ successful ਹੋਈਏ right it's a way to prove that it does like these obstacles are there but we can overcome them and ਜਦੋਂ ਤੁਸੀਂ ਮੀਡੀਆ ਦੀ ਗੱਲ ਕਰਦੇ ਹੋ look ਮੈਂ ਕਈ ਵਾਰ ਮੀਡੀਆ ਨੂੰ ਦੋ ਹਿੱਸਿਆਂ 'ਚ ਮੈਂ ਦੇਖਦਾ ਹੁੰਨਾ ਇੱਕ ਤਾਂ ਜਿਹੜਾ ਮੇਨ ਸਟ੍ਰੀਮ ਮੀਡੀਆ ਆ ਵੀ ਕਈ ਵਾਰ ਉਹ ਪੋਲੀਟੀਕਲੀ ਚਾਰਜ ਹੁੰਦਾ ਆ ਮੀਡੀਆ ਸਮਟਾਈਮਸ ਓਵਰਲੀ ਪੋਲੀਟੀਕਲੀ ਚਾਰਜਡ ਉਹਨਾਂ ਨੂੰ ਜਸਟਿਨ ਟਰੂਡੋ ਸਾਹਿਬ ਤੋਂ ਪੈਸੇ ਮਿਲਦੇ ਆ ਕਈ ਵਾਰ ਉਹਨਾਂ ਦਾ ਮੈਸੇਜ ਮਿਲਦਾ ਰਹਿੰਦਾ ਜਿਹੜਾ ਸਾਡਾ ਐਥਨਿਕ ਮੀਡੀਆ ਆ ਸਾਡੇ ਲੀਡਰ ਸਾਹਿਬ ਪੀਅਰ ਪਾਲੀਐਵ ਹਮੇਸ਼ਾ ਅਪਲਾਡ ਕਰਦੇ ਆ ਉਹ ਸ਼ਾਬਾਸ਼ ਦਿੰਦੇ ਆ ਐਥਨਿਕ ਮੀਡੀਆ ਨੂੰ ਬਿਕਾਜ਼ ਤੁਸੀਂ ਨਾ ਤਾਂ ਕੋਈ ਫਿਲਟਰ ਲਾਉਂਦੇ ਹੋ ਜਦੋਂ ਅਸੀਂ ਕੋਈ ਬਿਆਨ ਦਿੰਦੇ ਆ ਅੱਧਾ ਬਿਆਨ ਨਹੀਂ ਤੁਸੀਂ ਪਬਲਿਸ਼ ਕਰਦੇ ਤੁਸੀਂ ਪੂਰਾ ਦਾ ਪੂਰਾ ਤੁਸੀਂ ਜੋ ਵੀ ਅਸੀਂ ਕਹਿੰਦੇ ਹੋ ਉਹੀ ਤੁਸੀਂ ਪਬਲਿਸ਼ ਕਰਦੇ ਹੋ ਤੇ ਇਹ ਬਹੁਤ ਵਧੀਆ ਗੱਲ ਆ ਐਂਡ ਫॉर ਅਸ ਵੀ ਨੀਡ ਟੂ ਹੈਵ ਮੋਰ ਆਫ ਦੈਟ ਵੀ ਨੀਡ ਮੋਰ ਆਫ ਦੈਟ ਵੀ ਤੁਸੀਂ ਅਨਫਿਲਟਰਡ ਤੁਸੀਂ ਸਟੂਡੈਂਟਸ ਦੀ ਵੀ ਤੁਸੀਂ ਹੱਕ ਦੇ ਵਿੱਚ ਗੱਲ ਕਰਦੇ ਹੋ ਤੁਸੀਂ ਇਮੀਗ੍ਰੈਂਟਸ ਦੇ ਹੱਕ ਦੇ ਵਿੱਚ ਗੱਲ ਕਰਦੇ ਹੋ ਐਂਡ ਜਿਹੜੀ ਸੱਚਾਈ ਆ ਉਹ ਤੁਸੀਂ ਉਹੀ ਖਬਰਾਂ 'ਚ ਤੁਸੀਂ ਦਿੰਦੇ ਹੋ ਵੀ ਨੀਡ ਟੂ ਸਪੋਰਟ ਮੋਰ ਆਫ ਦੈਟ ਵੀ ਜਿਹੜੇ ਬਿਜ਼ਨੈਸਿਸ support ਕਰਦੇ ਆ through advertising
ਸਾਡਾ ਤਾਂ ਇਹ ਕਹਿਣਾ ਵੀ ਜੇ ਅਸੀਂ ਉਹਨਾਂ ਦੇ ਟੈਕਸਿਸ ਘੱਟ ਰੱਖਾਂਗੇ ਤਾਂ ਹੀ ਉਹ ਫਿਰ ਤੁਹਾਨੂੰ ਜ਼ਿਆਦਾ ਸਪੋਰਟ ਕਰ ਸਕਦੇ ਆ, ਐਡਵਰਟਾਈਜ਼ਮੈਂਟਸ ਜ਼ਿਆਦਾ ਦੇ ਸਕਦੇ ਆ। ਤੁਸੀਂ ਇਨ ਟਰਨ ਇਹ ਜਿਹੜਾ ਹੇਟ ਆ ਜਾਂ ਜਿਹੜਾ ਵੀ ਨੈਗੇਟਿਵਿਟੀ ਜਿਹੜੀ ਹੈਗੀ ਆ, ਤੁਸੀਂ ਉਹਨੂੰ ਕਾਊਂਟਰ ਕਰ ਸਕਦੇ ਹੋ ਵਿਦ ਅ ਪ੍ਰੋਪਰ ਮੈਸੇਜ। ਐਂਡ ਜਿਹੜੇ ਆਨਲਾਈਨ ਦੇ ਵਿੱਚ ਹੇਟ ਕਰ ਰਹੇ ਆ, that's I don't think there's anyone that can support that at all, but I will say ਇਸ ਤਰ੍ਹਾਂ ਭੜਕਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਲੋਕ ਕਈਆਂ ਨੂੰ ਜਿਹੜੇ ਸੋਸ਼ਲ ਮੀਡੀਆ ਹੀ ਲੋਕ ਜ਼ਿਆਦਾਤਰ ਦੇਖਦੇ ਨੇ, ਟੀਵੀ ਨਾਲੋਂ ਵੀ ਵੱਧ ਸੋਸ਼ਲ ਮੀਡੀਆ ਤੇ ਵੀਡੀਓਜ਼ ਜੋ ਪੋਸਟ ਦੇਖੇ ਜਾਂਦੇ ਨੇ ਲੋਕਾਂ ਵੱਲੋਂ, ਪਰ ਇਹ ਪੋਸਟ ਉਹਨਾਂ ਨੂੰ ਭੜਕਾਉਣ ਦਾ ਕੰਮ ਕਰਦੇ ਨੇ ਲਗਾਤਾਰ, ਜਿਸ ਤੋਂ ਬਾਅਦ ਹਿੰਸਕ ਘਟਨਾਵਾਂ ਵੀ ਹੁਣ ਤੱਕ ਵਾਪਰ ਚੁੱਕੀਆਂ ਨੇ। right, and again that's very wrong, but ਮੈਂ ਇਹੀ ਜ਼ਰੂਰ ਕਹਿ ਸਕਦਾ ਵੀ I have not seen ਵੀ ਜਿਹੜਾ 9 ਸਾਲ ਜਸਟਿਨ ਟਰੂਡੋ ਦੇ ਥੱਲੇ ਅਸੀਂ ਦੇਖ ਰਹੇ ਹਾਂ, ਜਿੰਨਾ ਐਂਗਰ ਆ, ਟੋਟਲ ਐਂਗਰ ਕੈਨੇਡਾ ਦੇ ਵਿੱਚ ਇੰਨਾ ਜ਼ਿਆਦਾ ਵੱਧ ਗਿਆ ਆ। ਲੋਕੀ ਇੰਨਾ ਜ਼ਿਆਦਾ ਫਰਸਟ੍ਰੇਟਡ ਹੋਏ ਆ ਜਦੋਂ ਦੇਖਦੇ ਆ ਵੀ ਯਾਰ ਇੱਕ ਇੱਕ ਪ੍ਰਾਈਮ ਮਿਨਿਸਟਰ ਜਿਹੜਾ ਕਿਸੇ ਦੀ ਗੱਲ ਨਹੀਂ ਸੁਣ ਰਿਹਾ, ਹੀ ਇਜ਼ ਮੇਕਿੰਗ ਲਾਈਫ ਹਾਰਡਰ ਫॉर ਐਵਰੀਬਾਡੀ। ਇੱਕ ਜਦੋਂ ਸੁਣਨ ਨੂੰ ਮਿਲਦਾ ਵੀ ਜਿਹੜੇ ਜਗਮੀਤ ਸਿੰਘ ਆ ਉਹ ਆਪਣੀ ਪੈਨਸ਼ਨ ਦੇ ਟੈਨਸ਼ਨ ਕਰਕੇ ਹੁਣ ਇਹੀ ਸਿਚੁਏਸ਼ਨ ਹੀ ਇਦਾਂ ਦੀ ਰੱਖਦੇ ਪਏ ਆ, ਦੇ ਵੋਂਟ ਮੂਵ, ਦੇ ਵੋਂਟ ਕਾਲ ਐਨ ਇਲੈਕਸ਼ਨ। ਜਿੰਨਾ ਹੁਣ ਸਾਨੂੰ ਸੁਣਨ ਨੂੰ ਮਿਲਦਾ ਵੀ ਯਾਰ ਇਲੈਕਸ਼ਨ ਕਰਾ ਦਿਓ, ਲੈਟਸ ਚੇਂਜ ਦ ਕੰਟਰੀ, ਜਿਹੜਾ ਕੈਨੇਡਾ ਆ, ਜਿਹੜਾ ਹੁਣ ਉਹ ਕੈਨੇਡਾ ਨਹੀਂ ਰਿਹਾ, ਲੈਟਸ ਬ੍ਰਿੰਗ ਇਟ ਬੈਕ, ਉਹੀ ਚੀਜ਼ਾਂ ਨੂੰ ਚੇਂਜ ਕਰਾਂਗੇ। ਆਈ ਐਮ ਵੈਰੀ ਕੌਨਫੀਡੈਂਟ ਵੀ ਜਿਹੜੇ ਪੀਅਰ ਪੋਲੀਐਫ ਸਾਹਿਬ ਆ, ਅਸੀਂ ਕਹਿੰਦੇ ਆ ਵੀ ਘੱਟ ਗਵਰਨਮੈਂਟ ਇੰਟਰਵੈਂਸ਼ਨ ਹੋਣੀ ਚਾਹੀਦੀ ਆ, ਪੀਪਲ ਸ਼ੁੱਡ ਲਿਵ ਦੇਅਰ ਲਾਈਵਸ ਫ੍ਰੀਲੀ, ਬਟ ਇੰਨੇ ਜ਼ਿਆਦਾ ਲੋਕੀ ਪਰੇਸ਼ਾਨ ਨੇ ਐਟ ਦਿਸ ਟਾਈਮ ਰਾਈਟ ਨਾਓ, ਇਟ ਕ੍ਰੀਏਟਡ ਦਿਸ এনवायरमेंट ਆਫ ਹੇਟ ਇਨ ਐਵਰੀਬਾਡੀ। ਐਂਡ ਜਦੋਂ ਘਰੇ ਲੋਕੀ ਦੁਖੀ ਨੇ, ਖਰਚੇ ਨਹੀਂ ਪੂਰੇ ਹੋ ਰਹੇ, it creates this really really bad atmosphere, ਜਾਂ ਜਿਹੜਾ environment ਬਹੁਤ ਜ਼ਿਆਦਾ ਖਰਾਬ ਹੋਇਆ ਆ। that's ਇਹੀ ਬਸ when we're traveling, this is what we're hearing, that's what I'm expressing to you, ਵੀ ਜੋ ਸਾਨੂੰ ਸੁਣਨ ਨੂੰ ਮਿਲ ਰਿਹਾ ਉਹੀ ਮੈਂ ਐਕਸਪ੍ਰੈਸ ਕਰ ਰਿਹਾ। ਤੇ ਜੋ ਆਰਸੀਐਮਪੀ ਨੇ ਤਾਜ਼ਾ ਇਲਜ਼ਾਮ ਲਾਏ ਨੇ ਇੰਡੀਆ ਦੇ ਉੱਤੇ, ਕੰਜ਼ਰਵੇਟਿਵਸ ਦਾ ਕੀ ਸਟੈਂਡ ਹੈ ਉਸ ਤੇ? ਸਾਡਾ ਸ਼ੁਰੂ ਤੋਂ ਹੀ ਇਹੀ ਸਟੈਂਡ ਸੀਗਾ ਵੀ ਜਿਹੜੇ ਆਰਸੀਐਮਪੀ ਦੇ ਐਲੀਗੇਸ਼ਨਸ ਜਾਂ ਹੁਣ ਉਹ ਕਹਿ ਰਹੇ ਨੇ ਵੀ ਐਵੀਡੈਂਸ ਵੀ ਆ, ਇਟ ਸ਼ੁੱਡ ਬੀ ਟੇਕਨ ਵੈਰੀ ਸੀਰੀਅਸਲੀ। ਜਦੋਂ ਨਿੱਜਰ ਸਾਹਿਬ ਦਾ ਕਤਲੇਆਮ ਹੋਇਆ ਸੀ ਪਿਛਲੇ ਸਾਲ, ਸਾਡੇ ਲੀਡਰ ਸਾਹਿਬ ਵੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਜੋ ਵੀ ਇਨਵੈਸਟੀਗੇਸ਼ਨ ਆਰਸੀਐਮਪੀ ਵੱਲੋਂ ਚੱਲ ਰਹੀ ਆ, ਇੰਡੀਆ needs to cooperate with full transparency in that investigation. ਜੋ ਵੀ ਇਨਫੋਰਮੇਸ਼ਨ ਉਹਨਾਂ ਕੋਲ ਆ ਉਹ ਸ਼ੇਅਰ ਕਰਨੀ ਚਾਹੀਦੀ ਆ। ਬਟ what we've seen unfortunately is ਜਸਟਿਨ ਟਰੂਡੋ ਸਾਹਿਬ ਤੇ ਜਗਮੀਤ ਸਿੰਘ ਨੇ ਇਹੀ ਚੀਜ਼ ਨੂੰ ਪੋਲੀਟੀਕਲ ਬਣਾਇਆ ਹੋਇਆ, ਐਂਡ ਆਹੀ ਜਿਹੜੀ ਸਾਡੀ ਡੈਮੋਕ੍ਰੇਸੀ ਨੂੰ ਹਾਰਮ ਕਰ ਰਹੀ ਆ, ਉਹ ਪੋਲੀਟੀਕਲੀ ਚਾਰਜ ਕਰ ਰਹੇ ਆ ਲੋਕਾਂ ਨੂੰ, ਐਂਡ ਦੈਟਸ ਐਬਸੋਲੂਟਲੀ ਰੋਂਗ, ਬਿਕਾਜ਼ ਜਿਹੜੀ ਸਾਡੀ ਕਮਿਊਨਿਟੀ ਆ ਕਾਫੀ ਅਫੈਕਟ ਹੋ ਰਹੀ ਆ ਇਹਦੇ ਨਾਲ। ਪਿਛਲੇ ਹਫਤੇ ਦੀ ਗੱਲ ਆ, ਮੈਂ ਤੇ ਟਿਮੋਪਲ ਸਾਹਿਬ ਸਾਡੇ ਡੈਪੂਟੀ ਲੀਡਰ ਸਾਹਿਬ, ਅਸੀਂ ਪਾਰਲੀਮੈਂਟ ਦੇ ਵਿੱਚ ਵੀ ਬੋਲੇ ਆ, ਐਸੇ ਜਿਹੜੀ ਐਮਰਜੈਂਸੀ ਡਿਬੇਟ ਹੋਈ ਸੀਗੀ ਅਸੀਂ ਉਹਦੇ ਵਿੱਚ ਵੀ ਬੋਲੇ ਆ, ਐਂਡ ਸੇਮ ਥਿੰਗ ਇੱਕ ਕਮੇਟੀ ਵੀ ਆ, ਸੈਕਿਊ ਕਮੇਟੀ ਉਹਨੂੰ ਕਹਿੰਦੇ ਆ, ਅਸੀਂ ਉਹਦੇ ਵਿੱਚ ਵੀ ਅਸੀਂ ਆਪਣਾ ਫੀਡਬੈਕ ਦਿੱਤਾ ਸੀਗਾ, ਐਂਡ ਉਹ ਸਾਰੇ ਸਾਡੇ ਸੋਸ਼ਲ ਮੀਡੀਆ ਤੇ ਵੀ ਹੈਗਾ ਆ। ਪਰ ਸਾਡੇ ਲੀਡਰ ਸਾਹਿਬ ਨੇ ਵੀ ਬਿਆਨ ਦਿੱਤਾ ਸੀ ਪਿਛਲੇ ਹਫਤੇ ਜਦੋਂ ਨਵੇਂ ਐਲੀਗੇਸ਼ਨਸ ਆਏ ਸੀਗੇ ਫਰੋਮ ਦੀ ਆਰਸੀਐਮਪੀ, ਦੈਟ ਜੋ ਵੀ ਹੋ ਰਿਹਾ ਇਟਸ ਰੋਂਗ। ਇਹ ਕੈਨੇਡਾ ਬਣ ਗਿਆ ਇੱਕ ਪਲੇਗਰਾਊਂਡ ਫੋਰਨ ਇੰਟਰਫੀਅਰੈਂਸ ਦਾ, ਬਣ ਗਿਆ ਜਸਟਿਨ ਟਰੂਡੋ ਸਾਹਿਬ ਤੇ ਜਗਮੀਤ ਸਿੰਘ ਦੇ ਥੱਲੇ, ਬਿਕਾਜ਼ ਜਿਹੜੇ ਕ੍ਰਿਮੀਨਲਸ ਆ ਉਹ ਹੁਣ ਡਰਦੇ ਨਹੀਂ। ਹੁਣ ਕ੍ਰਿਮੀਨਲਸ ਜਿਹੜੇ ਬਾਹਰ ਵੀ ਬੈਠੇ ਆ ਕੈਨੇਡਾ ਤੋਂ, ਉਹ ਦੇਖਦੇ ਆ ਵੀ ਯਾਰ ਕੈਨੇਡਾ ਤਾਂ ਇਦਾਂ ਦਾ ਮਾਹੌਲ ਬਣ ਗਿਆ ਉੱਥੇ ਵੀ ਅਸੀਂ ਜੋ ਮਰਜ਼ੀ ਕਰ ਸਕਦੇ ਆ। ਐਕਸਟੋਰਸ਼ਨਸ ਦੇਖੋ ਵੱਧ ਗਏ ਆ, ਉਹ ਵੀ ਫੋਰਨ ਇੰਟਰਫੀਅਰੈਂਸ ਨਾਲ ਕਈ ਵਾਰ ਟਾਈ ਹੁੰਦੇ ਆ। ਸਾਡੇ ਡੈਪੂਟੀ ਲੀਡਰ ਸਾਹਿਬ ਟਿਮ ਉੱਪਲ ਨੇ ਇੱਕ ਬਿੱਲ ਪੇਸ਼ ਕੀਤਾ ਸੀਗਾ ਪਾਰਲੀਮੈਂਟ ਦੇ ਵਿੱਚ ਸਪੈਸੀਫਿਕਲੀ ਔਨ ਐਕਸਟੋਰਸ਼ਨਸ ਦੀਆਂ ਜਿਹੜੀਆਂ ਸਜ਼ਾਵਾਂ ਨੇ ਉਹਨੂੰ ਵਧਾਉਣ ਲਈ, ਬਿਕਾਜ਼ ਜਸਟਿਨ ਟਰੂਡੋ ਤੇ ਜਗਮੀਤ ਸਿੰਘ ਨੇ ਸਜ਼ਾਵਾਂ ਵਾਇਲੈਂਟ ਕ੍ਰਾਈਮ ਤੇ ਐਕਸਟੋਰਸ਼ਨਸ ਤੇ ਘਟਾਈਆਂ ਜਦੋਂ ਉਹ ਆਏ ਨੇ। ਅਸੀਂ ਉਹਨਾਂ ਨੂੰ ਹੋਰ ਵੀ ਸਖਤ ਕਰਨ ਲਈ ਇੱਕ ਟਿਮ ਉੱਪਲ ਸਾਹਿਬ ਨੇ ਬਿੱਲ ਪੇਸ਼ ਕੀਤਾ ਸੀਗਾ। ਅਗੇਨ ਲਿਬਰਲਸ ਤੇ ਐਨਡੀਪੀ ਨੇ ਵੋਟਾਂ ਉਲਟ ਪਾ ਕੇ ਉਹ ਬਿੱਲ ਨੂੰ ਖਤਮ ਕਰਤਾ। ਦੇ ਆਰ ਨਾਟ ਸੀਰੀਅਸ ਅਬਾਊਟ ਦਿਸ ਇਸ਼ੂ ਐਂਡ ਦੇ ਆਰ ਨਾਟ ਸੀਰੀਅਸ ਅਬਾਊਟ ਫੋਰਨ ਇੰਟਰਫੀਅਰੈਂਸ। ਵਾਂਸ ਅਗੇਨ ਵੀ ਅਸੀਂ ਇਹੀ ਕਹਿ ਰਹੇ ਹਾਂ, ਮੈਂ ਵੀ ਖੁਦ ਪਾਰਲੀਮੈਂਟ ਦੇ ਵਿੱਚ ਇਹ ਖੜ ਕੇ ਕਿਹਾ ਸੀਗਾ ਵੀ ਜੇ ਇਹਨਾਂ ਕੋਲ ਨਾਮ ਹੈਗੇ ਆ ਪਾਰਲੀਮੈਂਟ ਦੇ ਵਿੱਚ, ਜਸਟਿਨ ਟਰੂਡੋ ਸਾਹਿਬ ਸਾਡੇ ਲੀਡਰ ਸਾਹਿਬ ਪੀਅਰ ਪੋਲੀਐਵ ਨੂੰ ਆ ਕੇ ਦੱਸ ਵੀ ਸਕਦੇ ਆ ਵੀ ਕਿਹੜੇ ਨਾਮ ਆ। ਬਟ ਅਗੇਨ ਉਹ ਪੋਲੀਟੀਕਲੀ ਚਾਰਜ ਕਰਨਾ ਚਾਹੁੰਦੇ ਆ ਇਹ ਇਸ਼ੂ ਨੂੰ, ਐਂਡ ਇਟ ਸ਼ੁੱਡ ਨਾਟ ਬੀ। ਵੀ ਸ਼ੁੱਡ ਬੀ ਯੂਨਾਈਟਿਡ ਇਨ ਦਿਸ ਇਸ਼ੂ, let RCMP do their investigation, ਜੋ ਵੀ ਨਿਕਲਦਾ ਉਹਦੇ ਵਿੱਚੋਂ
that should be out to the forefront. But again, they're trying to make this a political wedge because Justin Trudeau ਸਾਹਿਬ ਦੇ polling numbers ਬਹੁਤ ਜ਼ਿਆਦਾ ਘਟ ਗਏ ਆ ਐਂਡ ਉਹ ਸਾਰੀਆਂ ਚੀਜ਼ਾਂ ਟਰਾਈ ਕਰ ਰਹੇ ਆ ਵੀ ਜਿੰਨਾ ਅਸੀਂ ਇਹਨਾਂ ਨੂੰ ਥੱਲੇ ਲਿਆ ਸਕਦੇ ਆ ਕੰਜ਼ਰਵੇਟਿਵਸ ਨੂੰ they're trying to do that right now and it's too unfortunate. ਜੀ ਤੇ ਮੇਰਾ ਆਖਰੀ ਸਵਾਲ ਹੁਣ ਕਿ ਜਦੋਂ ਪਿਛਲੇ ਸਾਲ ਸਤੰਬਰ ਮਹੀਨੇ ਇੰਡੀਆ ਦੇ ਉੱਤੇ ਇਲਜ਼ਾਮ ਲਾਏ ਗਏ ਸਨ ਪਾਰਲੀਮੈਂਟ ਦੇ ਵਿੱਚੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਲਾਏ ਸੀ ਤਾਂ ਉਸ ਤੋਂ ਬਾਅਦ ਅਕਤੂਬਰ ਮਹੀਨੇ ਹੀ ਪਿਛਲੇ ਸਾਲ ਪੀਅਰ ਪੋਲੀਐਵ ਦਾ ਬਿਆਨ ਆਇਆ ਸੀ ਕਿ ਜਦੋਂ ਉਹ ਪ੍ਰਧਾਨ ਮੰਤਰੀ ਬਣੇ ਤਾਂ ਇੰਡੀਆ ਦੇ ਨਾਲ ਰਿਸ਼ਤਿਆਂ ਨੂੰ ਸੁਧਾਰਿਆ ਜਾਵੇਗਾ ਤੇ ਉਹ ਕਿਵੇਂ? So you have to look at it in different ways. ਜਿਹੜਾ ਵੀ ਕੋਈ ਕੰਟਰੀ ਦਾ ਕੋਈ ਵੀ ਲੀਡਰ ਹੁੰਦਾ ਆ diplomatically for ties you have to keep ਜਿਹੜੇ relations ਆ there's no doubt about that. ਪਰ ਇਦਾਂ ਦੇ ਰਿਲੇਸ਼ਨ ਵੀ ਹੋਣੇ ਚਾਹੀਦੇ ਆ ਵੀ ਜੇ ਕੋਈ ਇਦਾਂ ਕੋਈ ਕਰ ਰਿਹਾ ਜਾਂ ਕੋਈ ਇਨਵੈਸਟੀਗੇਸ਼ਨ ਚੱਲ ਰਹੀ ਆ ਜਾਂ ਕੋਈ ਐਲੀਗੇਸ਼ਨ ਕੋਈ ਔਰ ਜਿੱਦਾਂ ਇਨ ਦਿਸ ਕੇਸ ਸਾਡੇ RCMP ਲਾ ਰਹੇ ਨੇ they need to follow and they need to in full cooperation of that. ਹੁਣ ਜਿਹੜੇ ਸਾਡੇ ਲੀਡਰ ਸਾਹਿਬ ਪਿਛਲੇ ਸਾਲ ਦੀ ਜਿਹੜੀ ਤੁਸੀਂ ਗੱਲ ਕੀਤੀ ਆ ਉਹੀ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ India needs to cooperate with full transparency with the RCMP. So ਦੋ ਚੀਜ਼ਾਂ ਇੱਕ ਟਾਈਮ ਤੇ ਹੋ ਸਕਦੀਆਂ. You can have diplomatic ties, but also you can ask that country to work in full cooperation. ਹੁਣ problem ਕੀ ਆ? Problem ਇਹ ਆ ਵੀ ਜਿਹੜੇ ਜਸਟਿਨ ਟਰੂਡੋ ਸਾਹਿਬ ਆ ਪੂਰੀ ਦੁਨੀਆ ਇਕੱਲੇ ਇੰਡੀਆ ਨਹੀਂ ਗਏ ਪੂਰੀ ਦੁਨੀਆ ਹੁਣ ਉਹਨਾਂ ਨੂੰ ਰਿਸਪੈਕਟ ਨਹੀਂ ਦਿੰਦੀ ਐਂਡ ਇਨ ਟਰਨ ਕੈਨੇਡਾ ਨੂੰ ਕੋਈ ਨਹੀਂ ਰਿਸਪੈਕਟ ਦੇ ਰਿਹਾ ਜਿਹੜੇ ਸਾਡੇ specialists ਆ ਜਾਂ ਕਹਿ ਲਓ ਵੀ those people that are in these fields ਉਹ ਵੀ ਕਹਿ ਰਹੇ ਆ ਵੀ ਕੈਨੇਡਾ ਕ੍ਰਿਮੀਨਲਸ ਹੁਣ ਰਿਸਪੈਕਟ ਨਹੀਂ ਦੇ ਰਹੇ ਕੈਨੇਡਾ ਨੂੰ ਤਾਂ ਹੀ ਇੱਥੇ ਆ ਕੇ ਕ੍ਰਾਈਮਸ ਇੰਨੇ ਕੁ ਜ਼ਿਆਦਾ ਕਮਿਟ ਕਰਦੇ ਆ ਉਹਨਾਂ ਨੂੰ ਪਤਾ ਕੋਈ ਸਜ਼ਾ ਤਾਂ ਹੈ ਨਹੀਂ ਗੀ ਇੱਥੇ ਨਾ ਤਾਂ ਕੋਈ ਕ੍ਰਿਮੀਨਲਸ ਡਰਦਾ ਆ that's why it's easier for people not just from India ਹੁਣ ਚਾਈਨਾ ਦਾ ਵੀ ਪਤਾ ਆ not China but Beijing specifically Iran ਇਹ ਵੀ ਮੁਲਕ ਹੈਗੇ ਆ ਜਿਹੜੇ ਇੱਥੇ foreign interference ਸਾਨੂੰ ਪਤਾ ਹੋ ਰਿਹਾ ਆ and ਤਾਂ ਹੀ ਹੋ ਰਿਹਾ because we don't have strong leadership. ਪੀਅਰ ਪੋਲੀਐਵ ਸਾਹਿਬ ਇੱਕ strong leader ਹੋਣਗੇ ਜਿੱਦਾਂ ਪਹਿਲਾਂ ਹੁੰਦਾ ਸੀਗਾ ਸਟੀਵਨ ਹਾਰਪਰ ਸਾਹਿਬ ਦੇ ਥੱਲੇ ਉਦੋਂ ਸਾਨੂੰ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਨਹੀਂ ਸੀਗੀਆਂ because that wasn't really a thing. ਬਿਕਾਜ਼ ਲੋਕੀ ਫਿਰ ਡਰਦੇ ਸੀਗੇ ਕੈਨੇਡਾ ਤੋਂ ਵੀ ਜੇ ਤੁਸੀਂ ਇੱਥੇ ਕ੍ਰਾਈਮ ਕਮਿਟ ਕਰਦੇ ਹੋ ਜਾਂ ਕੋਈ ਫੋਰਨ ਇੰਟਰਫੀਰੈਂਸ ਕਰਦਾ ਦੈਨ ਉੱਥੇ ਸਜ਼ਾ ਵੀ ਮਿਲੂਗੀ ਐਂਡ ਦੇਰ ਵਿਲ ਬੀ ਰਿਪਰਕਸ਼ਨਸ ਜਸਟਿਨ ਟਰੂਡੋ ਸਾਹਿਬ ਦੇ ਥੱਲੇ ਵਿਦ ਜਗਮੀਤ ਸਿੰਘ ਉਹ ਲੀਡਰਸ਼ਿਪ ਹੀ ਨਹੀਂ ਰਹੀ we have to bring that leadership back ਤਾਂ ਕਿ ਵੀ ਜਿਹੜੇ ਲੋਕੀ ਡਰਨ ਕ੍ਰਿਮੀਨਲਸ ਨੂੰ ਡਰਨਾ ਚਾਹੀਦਾ ਵੀ ਕੈਨੇਡਾ ਦੇ ਨਾਲ ਤੁਸੀਂ ਕੈਨੇਡੀਅਨਸ ਨਾਲ ਨਹੀਂ ਇਹ ਕਰ ਸਕਦੇ ਐਂਡ ਔਨ ਟਾਪ ਆਫ that ਜੇ ਤੁਸੀਂ ਕਰੋਗੇ ਵੀ ਤੁਹਾਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ and that's the leadership ਵੀ ਪੀਅਰ ਪੋਲੀਐਵ ਸਾਹਿਬ ਲਿਆਉਣਗੇ ਜਦੋਂ ਪ੍ਰਾਈਮ ਮਿਨਿਸਟਰ ਬਣਨਗੇ ਜੀ ਬਿਲਕੁਲ ਕਿਉਂਕਿ ਹੁਣ ਲਗਾਤਾਰ ਰਿਪੋਰਟਸ ਵੀ ਇਹੋ ਆ ਰਹੀਆਂ ਨੇ ਕਿ ਭਵਿੱਖ ਵਿੱਚ ਕੰਜ਼ਰਵੇਟਿਵਸ ਦੀ ਹੀ ਸਰਕਾਰ ਬਣ ਸਕਦੀ ਹੈ ਜੋ ਲਗਾਤਾਰ ਵੱਡੀ ਗਿਣਤੀ ਲੋਕ ਸਮਰਥਨ ਵੀ ਦੇ ਰਹੇ ਨੇ ਤਾਂ ਕੰਜ਼ਰਵੇਟਿਵਸ ਦੇ ਵੱਲੋਂ ਸਪਸ਼ਟ ਤੌਰ ਉੱਤੇ ਜਾਂ ਜੋ ਲੀਡਰ ਨੇ ਪੀਅਰ ਪੋਲੀਐਵ ਸਪਸ਼ਟ ਤੌਰ ਉੱਤੇ ਉਹਨਾਂ ਦੇ ਵੱਲੋਂ ਸੰਦੇਸ਼ ਇਸ ਸਮੇਂ ਕਿਉਂ ਨਹੀਂ ਦਿੱਤਾ ਜਾ ਰਿਹਾ ਕਿ ਨਸਲੀ ਨਫ਼ਰਤ ਨੂੰ ਵਧਾਵਾ ਨਾ ਦਿੱਤਾ ਜਾਵੇ ਜਿਹੜੇ ਲੋਕ ਉਹਨਾਂ ਨੂੰ ਸੁਣਦੇ ਨੇ ਉਹ ਤਾਂ ਮੰਨਣਗੇ ਦੇਖੋ ਉਹਨਾਂ ਨੇ ਬਿਆਨ ਦੇ ਵਿੱਚ ਇਹੀ ਪਾਇਆ ਸੀਗਾ ਵੀ ਜੇ ਕੋਈ ਵੀ ਫੋਰਨ ਇੰਟਰਫੀਰੈਂਸ ਇੱਥੇ ਕੈਨੇਡਾ ਦੇ ਵਿੱਚ is unacceptable and needs to be stopped but again ਉਹੀ ਰੀਜ਼ਨਸ ਕਰਕੇ ਨਹੀਂ ਹੋ ਰਿਹਾ ਕੈਨੇਡਾ ਦੇ ਵਿੱਚ because ਜਸਟਿਨ ਟਰੂਡੋ ਸਾਹਿਬ ਕੋਈ ਸੀਰੀਅਸ ਲੀਡਰ ਨਹੀਂ ਮੰਨੇ ਜਾਂਦੇ ਦੁਨੀਆ ਦੇ ਵਿੱਚ ਰੇਸਿਜ਼ਮ ਦੀ ਗੱਲ ਕਰ ਰਹੀ ਹਾਂ and of course yes and if you look at if you're going to talk about racism ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ ਆ ਜਿੰਨੀ ਰੇਸਿਜ਼ਮ ਸਾਡੇ ਗਵਰਨਮੈਂਟ ਡਿਪਾਰਟਮੈਂਟਸ ਦੇ ਵਿੱਚ ਵੱਧ ਗਈ ਆ ਟਰੂਡੋ ਸਾਹਿਬ ਦੇ ਥੱਲੇ along with ਜਗਮੀਤ ਸਿੰਘ it's happening ਜੇ ਗਵਰਨਮੈਂਟ ਦੇ ਵਿੱਚ ਹੋ ਰਿਹਾ ਇੰਨਾ ਜ਼ਿਆਦਾ ਵੀ what do you leave to the general public then ਹੁਣ ਇਹਨਾਂ ਦੇ ਆਪ ਦੇ ਟਾਸਕ ਫੋਰਸ ਨੇ ਇਮੀਗ੍ਰੇਸ਼ਨ ਸਿਸਟਮ ਨੂੰ 2021 ਦੇ ਵਿੱਚ ਇੱਕ ਰਿਪੋਰਟ ਆਈ ਸੀ ਪਲੇਰਾ ਰਿਪੋਰਟ ਉਹਦੇ ਵਿੱਚ ਹਾਈਲਾਈਟ ਕੀਤਾ ਗਿਆ ਵੀ ਗਵਰਨਮੈਂਟ ਡਿਪਾਰਟਮੈਂਟਸ ਆਪਣੇ ਇਕੱਲੇ ਜਿਹੜੇ ਐਪਲੀਕੈਂਟਸ ਨਹੀਂ ਗਏ ਪਰ ਈਵਨ ਜਿਹੜੇ EMPLOYEES ਆ ਗਵਰਨਮੈਂਟ ਡਿਪਾਰਟਮੈਂਟ ਦੇ ਵਿੱਚ ਉਹਨਾਂ ਦੇ ਵਿੱਚ ਰੇਸਿਜ਼ਮ ਹੋ ਰਿਹਾ ਆ all under Justin Trudeau ਜੇ ਉਹ ਵੱਧ ਗਿਆ ਆ of course it's gone up in this country because leadership ਹੈ ਨਹੀਂ ਗੀ ਉਹਨਾਂ ਨੇ ਇੱਕ ਐਂਟੀ ਰੇਸਿਜ਼ਮ ਟਾਸਕ ਫੋਰਸ ਵੀ ਬਣਾਇਆ ਆ ਉਹਦੇ ਨਾਲ ਫੇਰ ਵੱਧ ਗਿਆ ਆ all I'm saying is that why is this happening only in the last 9 years because leadership ਹੈ ਨਹੀਂ ਗੀ ਇੰਨੀ ਜ਼ਿਆਦਾ ਰੇਸਿਜ਼ਮ ਮੈਂ ਕਦੀ ਨਹੀਂ ਦੇਖੀ in what I've seen in the last 9 years from these government departments and the government's own reports are showing that so once again ਜਦੋਂ ਪੀਅਰ ਪੋਲੀਐਵ ਸਾਹਿਬ ਲੀਡਰ ਬਣਨਗੇ
we will bring back ਜਿਹੜੀ leadership ਆ proper leadership again and make sure ਵੀ ਆ ਜਿਹੜੀਆਂ ਚੀਜ਼ਾਂ ਹੋ ਰਹੀਆਂ there should be punishment ਜਿਹੜਾ ਵੀ crime commit ਕਰਦਾ there should be more strict penalties ਤਾਂ ਕਿ ਵੀ ਜਿਹੜੇ criminals ਆ ਜਾਂ ਜਿਹੜੇ hate ਕਰਦੇ ਆ ਉਹਨਾਂ ਨੂੰ ਡਰ ਹੋਣਾ ਚਾਹੀਦਾ ਵੀ ਅਸੀਂ ਨਹੀਂ ਇਦਾਂ ਕਰ ਸਕਦੇ ਇਸ ਕੰਟਰੀ ਦੇ ਵਿੱਚ। ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਲਈ ਤੇ ਆਪਣਾ ਸਮਾਂ ਕੱਢ ਕੇ ਆਉਣ ਲਈ। ਥੈਂਕ ਯੂ ਜੀ। ਥੈਂਕ ਯੂ।